अस्सलाम वालेकुम, नमस्ते, सत श्री अकाल ते गुड आफ्टरनून फ्रॉम लंडन। मैं थोड़ी दोस्त ते होस्ट गुप्ता गिम्मी एक बारी फिर पंजाबी बैठक दे विच एक वड्डी सारी कद्दावर शख्सियत दे नाल हाजर हाँ। ते जनाबी वाले तुसी देख रहे हो स्क्रीन शेयर कर रहे ने साडे नाल एक बहुत ही मन्ने पर मन्ने जर्नलिस्ट, ड्रामा राइटर, स्क्रीन राइटर, थिएटर ते टेलीविजन दे विच मुख्तलिफ हैसियत नाल बेशुमार, पाकिस्तान टेलीविजन दे विच मुख्तलिफ हैसियत नाल बेशुमार जगह दे उत्ते काम करदे होए एक ह्यूमन एक्टिविस्ट, एक सोशल एक्टिविस्ट भी, मतलब अदब दे नाल भी, थिएटर नाल भी, हर फील्ड दे नाल उन्हां दा तालुक है और बहुत सारा वो काम कर चुके ने, ना सिर्फ नैशनल लैवल ते पाकिस्तान दे लैवल ते बल्कि पूरी उन्होंने जड़े ड्रामे कीते ओ ते मैं तुहानू अगर दसा कि बर्ग वेगेंजा 2008 च कीता, ओदे बाद उड़ान कीता 1995 च, टोबा टेक सिंह कीता उन्हां दा ड्रामा 1992 च, बुल्ला जड़ा के हले अज भी लंडन च मैं दसदी जावां देसी रेडियो हले भी ओ बुल्ला जड़ा वै ओ टेलीकास्ट कर रहा है और ओ 2001 और जंजारपुर दा तजुर्बा उन्हां दा एक बड़ा जबरदस्त जड़ा उन्होंने आम लोगों की जिंदगी बारे किया। उस तो अलावा कौन है ये गुस्ताख 2012 च, तुसी देखो कि ए ते मैं तुहानू सिर्फ एक नैशनल लैवल ते गल करनी पई है, जे असी उन्होंने देखिए ह्यूमन राइट्स के हवाले नाल ते बेशुमार डॉक्यूमेंट्रीज उन्होंने कीतिया ने और बनाईया ने और एमनेस्टी इंटरनेशनल के हवाले नाल उन्हां दीयां डॉक्यूमेंट्रियां 1991 यानी 1991 1992 दे विच जिहड़ा वै वह दिखाईया गई। उस तो अलावा उन्हां दी टैली फिल्म मुजाहिद न्यूयॉर्क विच दिखाई गई और 2004 दे विच, उहदे बाद अगर तुसी देखो उन्हां दी एक टैली फिल्म एंड और कोई ये मामूली गल नहीं है, अपने यह गोरे ने ना जिथे असीं रहने पे हां हुण ते साडे अपने भी है साथी ने साडे शहरी भी ने, ये एवें शावें म्यूजियम च किसे दा ड्रामा श्रामा नहीं लांदे जदों तक उहदा एक बहुत मायार ना होए। सानू मान लेनी चाहीदी है कि ये लोग बहुत प्रोफेशनल और काम दे मामले च एक वध दी हद तक ही काम करते हैं, जिहड़ी कि एक पाकिस्तानी डायरेक्टर वास्ते और साडे वास्ते बीइंग अ पाकिस्तानी बहुत ही एक प्राइड दी गल सी। इन्होंने इन्हां दीयां डॉक्यूमेंट्रियां जिहड़ियां ने साउथ एशियन फिल्म फैसटिवल च भी होईयां, असन सैट सिन जिहड़ियां वै खास तौर ते पूरी दुनिया विच दिखाई गई, बीबीसी उर्दू सर्विस नाल भी रहे क्योंकि जर्नलिस्ट ने, द हैरल्ड मैगजीन नाल भी रहे, उहदे बाद फ्रंट लाइन ते डेली टाइम्स नाल भी इन्हां दा तालुक रहा और न्यू लाइन ते जी न्यूज़ दे नाल भी रहा, मतलब कि किहड़े किहड़े मुल्कां दे विच काम नहीं कीता। और अज साडे लई बड़ा माण है और बड़ा ही बस की कहां, बड़ी मैं एक्साइटिड हाँ कि जिहड़ी अज दी गपशप है उदे वास्ते चलो पहले जनाब शाहिद नदीम साहब नू जी आया नू सर गिमी टीवी मोस्ट वेलकम। मेहरबानी जी, बड़ा चंगा लगा इस प्रोग्राम में आके, पिछले कुछ अरसे तो मैं फॉलो कर रहा हूं, बहुत दिलचस्प लोका नाल बड़ी दिलचस्प गुफ्तगू तुसी करदे रहे हो, इंडियन साइड जड़ा मतलब चढ़दा पंजाब है और लहंदा पंजाब है और फिर जो डायस्पोरा है और बहुत ही ज्यादा प्राइड दी गल है कि तुसी साडे नाल हो अज ते तुसी अपना टाइम दिता और जिस तरह के तुहाडा जिंदगी दा जिहड़ा सफर है वह ते एक इन्ना भरपूर सफर है कि उहदे उत्ते गल्लां करना चाहिए, तो मेरा ख्याल है कि इत्थे असीं ਉਹ ਕਦੀ ਨਾਈਟ ਟਾਈਮ ਟਰਾਂਸਮਿਸ਼ਨ 3 ਘੰਟੇ ਦੇ ਕਰ ਦਿੰਦੇ, ਤੇ ਮੇਰਾ ਖਿਆਲ ਹੈ ਕਿ ਅੱਧਾ ਦਿਨ ਵੀ ਅਸੀਂ ਗੱਲਾਂ ਕਰਕੇ ਤੁਹਾਡੇ ਮੁਖਤਲਿਫ ਅਹੁਦੇ ਤੋਂ ਫਾਇਦਾ ਹਾਸਿਲ ਕਰ ਸਕਦੇ ਹਾਂ। ਪਰ ਸਾਨੂੰ ਅਸੀਂ ਸਭ ਤੋਂ ਪਹਿਲੇ ਮੈਨੂੰ ਥੋੜ੍ਹਾ ਬਹੁਤ ਆਪਣਾ ਨਾ ਪਿਛੋਕੜ ਬਾਰੇ ਦੱਸੋ, ਜਦੋਂ ਤੁਸੀਂ
कश्मीर तो लाहौर आए तो उससे पैदा उदों हुए सी, लेकिन कश्मीर दे नाल तुहाडे क्योंकि पेरेंट्स का तालुक सी। ते मेरा एक इस शो का एक वड्डी गल ए वी है क्योंकि तुसी देख रहे हो मिमी साहब की तस्वीर मैं मेरे नाल है ते वो मेरे नाल हुंदे ने, ते मेरे लिए बहुत है कि असीं अपनियां जड़ां नाल जुड़े रहिए, असीं अपने मापियां दियां दित्तियां होईयां लैगेसी नाल जुड़े रहिए। ते जरूर कुछ तुसी पहले ते अपने ना लेकिन थोड़े कह लो के मुस्लिम लीग दे या प्रो पाकिस्तान ख्याल दे सी, उन्हां दे लई काफी मुश्किल हो गया 47-48 दे बाद। फिर उन्हां नूं बड़ी जल्दी कोई हैरेसमेंट ऐसी हुई कि जल्दी मुल्क छड़ना पिया। तो मैं आई वॉज जस्ट ए बेबी एट दैट टाइम। और फिर उन्होंने इत्थै जम्मू दे करीब जिहड़ा सियालकोट वाला जिहड़ा बॉर्डर है उत्थों क्रॉस किया। तो मैं मेरी मदर और मेरा वड्डा भरा असी मतलब वालिद साहब के नाल असी क्रॉस किया। उस वेले कुछ वह भी कर रहे सी, कुछ प्रिजनर्स का एक्सचेंज भी हो रहा सी। वो साढ़े नाल एक प्रिजनर इंडियन कश्मीर के जेल तो उन्हों भेजा जा रहा सी पाकिस्तानी साइड से। मेरी मदर ने बच्चे अपने मेरा बड़ा भाई जरा कोई दो ढाई साल का होना वो इंगली भी पढ़ी हुई सी। वाले साहब ने कुछ एक दो बक्से सी वो फड़े सी। तो उन्हें वेख्या कि बेबी चुकने की प्रॉब्लम हो रही है तो उन्हें ऑफर किया कि मैं बेबी कैरी कर लेना। तो मेरी मदर ने बड़ा शुक्रिया अदा किया। उन्हें पुल तो क्रॉस करते वक्त आई वॉज कैरीड टू पाकिस्तान बाय प्रिजनर। ओ, मेरा एक ताल्लुक जिहड़ा प्रिजनर्स दे नाल एक जिहड़ी स्टीरियोटाइप तो अलग प्रिजनर्स एज ह्यूमन बीइंग्स, प्रिजनर्स एज विक्टिम्स और एज काइंड पीपल, वो ऐसा पैदा होया कि उहदे बाद पिछे एक मेरा ओरिजिन गया सी। और माइग्रेशन जिहड़ा एक होर बड़ा इंपॉर्टेंट मेरी जिंदगी का भी हिस्सा है और किसी हद तक करियर का। मैं कह सकना कि मैं पहली बार रिफ्यूजी जिहड़ा वा कोई मैं 1.5 साल की उम्र च होया सी। ते उत्थे फिर बाकी मेरे सारे पेरेंट्स ते जेड़े मेरे पटरनल रिलेटिव सी मेरे वालिद साहब वालों वो ते उत्थे रह गए, आज भी उत्थे ही ने। और दे आर वेल नोन फैमिली इन द मेडिकल फील्ड, डॉक्टर्स ने, स्पेशलिस्ट ने। और ए सिर्फ इत्थे आए ते मेरी जेड़ी वालदा ने वो लाहौर दे सी, यानी जेड़े लाहौर जनरेशन तो जेड़े सेटल होए कश्मीरी सी। सो असी लाहौर च ही आए ते इत्थे ही फिर अंदरून शहर च मेरा बचपन दे काफी साल गुजरे। और फिर जो मेरी जम लाहौर ही हुई, मेरे वालिद साहब जेड़े ने वो आखिरी वक्त तक पंजाबी ते बहुत ही जेड़ी है मुश्किल नाल बोली जाती सी उन्होंने कोलों, लेकिन उर्दू दे विच भी बहुत ही थिक कश्मीरी एक्सेंट होंदा सी। ते लेकिन कि मेरी चूंकि इधरों जेड़े मदर वालों सारे रिश्तेदार सी दे और ऑथेंटिक पंजाबीज एंड लाहौरीज, वो फिर मेरा सारी वो दी विच ही मेरी फिर जंपल हुई। और मोस्टली फिर मैं लाहौर ही रहा, एजुकेशन भी इत्थे कीती और लिखना पढ़ना भी इत्थे कीता। विच फिर मजबूरी दे विच एग्जाइल दे विच जाना पिया दो एक दफा, लेकिन अदरवाइज आई लव बीइंग इन लाहौर एंड बीइंग इन पंजाब। ਇਹ ਫਿਰ ਅੱਜ ਦਾ ਤੇ ਮਹਿਫਲ ਜਿਹੜੀ ਹੈ ਇਹ ਸਾਡੀ ਜਿਹੜੀ ਹੈ ਪੰਜਾਬੀ ਮਹਿਫਲ, ਇਹ ਤੇ ਪੱਕੀ ਇੱਕ ਪਾਸੇ ਲਾਹੌਰਾਂ ਇੱਥੇ ਬੈਠੀ ਹੈ ਤੇ ਇੱਕ ਪਾਸੇ ਸ਼ਾਹਿਦ ਮਹਿਮੂਦ ਸਾਹਿਬ ਇੱਕ ਲਾਹੌਰੀ ਨੇ, ਉਹਨਾਂ ਨਾਲ ਸਾਡੀ ਗੱਪਸ਼ਪ ਹੋਣੀ ਹੈ। ਤੇ ਜਨਾਬ ਜਦੋਂ ਲਾਹੌਰ ਦਾ ਹਿਸਾਬ ਕਿਤਾਬ ਤੇ ਅੰਦਰੂਨ ਸ਼ਹਿਰ ਦਾ, ਤੁਸੀਂ ਗੌਰਮੈਂਟ ਕਾਲਜ 'ਚ ਜਦੋਂ ਪੜ੍ਹਦੇ ਪਏ ਸੀ ਉਦੋਂ ਤੋਂ ਤੁਹਾਡੇ ਅੰਦਰ ਇਹ ਵਾਲਾ ਇੱਕ ਕੀੜਾ ਸੀ ਕਿ ਹਿਊਮਨਿਜ਼ਮ ਔਰ ਇਕੁਐਲਿਟੀ ਔਰ ਸੋਸ਼ਲ ਐਕਟਿਵਿਜ਼ਮ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਨੂੰ ਲੱਗਦਾ ਕਿ ਤੁਹਾਡਾ ਉਸ ਪ੍ਰਿਜ਼ਨਰ ਦੇ ਨੇ ਜਿਹਨੇ ਤੁਹਾਡਾ ਤੁਹਾਨੂੰ ਚੱਕਿਆ ਉਹ ਕੋਈ ਤੁਹਾਡੇ ਅੰਦਰ ਉਹ ਚੀਜ਼ ਆ ਗਈ ਔਰ ਉਹ ਕੀ ਤੁਸੀਂ ਉਦੋਂ ਜਦੋਂ ਮੈਂ ਕੁਛ ਥੋੜਾ ਬਹੁਤ ਜਾਣਨਾ ਚਾਹਾਂਗੀ ਗੌਰਮੈਂਟ ਕਾਲਜ ਲਾਹੌਰ ਦੇ ਜ਼ਮਾਨੇ ਬਾਰੇ। ਬਿਲਕੁਲ, ਉਹ ਬੜਾ ਇੱਕ ਅਰਲੀ ਪੀਰੀਅਡ ਸੀ, ਬੜਾ ਇੱਕ ਡਿਫਾਈਨਿੰਗ ਜਿਹਾ ਪੀਰੀਅਡ ਹੁੰਦਾ ਜਦੋਂ ਤੁਸੀਂ ਕਾਲਜ ਲਾਈਫ ਵਿੱਚ ਆਉਂਦੇ ਹੋ। ਇੱਕ
ਯੰਗ ਅਡਲਟ ਦੇ ਤੌਰ ਤੇ ਤੁਹਾਡੀ ਸੋਚ ਡਿਵੈਲਪ ਹੋਣਾ ਸ਼ੁਰੂ ਹੁੰਦੀ ਹੈ, ਕੁਛ ਕਰਨ ਦੀ ਖਾਹਿਸ਼ ਹੁੰਦੀ ਹੈ, ਤੇ ਉਹ ਉਦੋਂ ਦਾ ਹੀ ਮੈਂ ਯਾਨੀ ਇੱਕ ਜਿਹੜਾ ਐਕਟੀਵਿਜ਼ਮ ਹੈ, ਸਟੂਡੈਂਟਸ ਯੂਨੀਅਨ ਦੇ ਇਲੈਕਸ਼ਨ ਹੋਣ ਜਾਂ ਸਟੂਡੈਂਟਸ ਦੇ ਇਸ਼ੂਜ ਹੋਣ, ਕਾਲਜ ਦੇ ਨਾਲ ਪ੍ਰੋਬਲਮ ਹੋਏ ਮਸਲਨ, ਉਹ ਫਿਰ ਹੌਲੀ ਹੌਲੀ ਉਹ ਜਿਹੜੇ ਇਸ਼ੂਜ ਨੇ ਪੋਲੀਟੀਕਲ ਵੀ ਬਣਦੇ ਜਾਂਦੇ ਨੇ। ਮਸਲਨ ਉਸੇ ਜ਼ਮਾਨੇ ਵਿੱਚ ਡਾਕਟਰ ਨਜ਼ੀਰ ਅਹਿਮਦ ਇੱਕ ਬਹੁਤ ਹੀ ਇੱਕ ਮਹਾਨ ਐਜੂਕੇਸ਼ਨਿਸਟ ਔਰ ਇੰਟਲੈਕਚੁਅਲ ਸੀ, ਜਿਹੜੇ ਉਹਦੇ ਰਹੇ ਪ੍ਰਿੰਸੀਪਲ ਰਹੇ ਔਰ ਬੜਾ ਉਹਨਾਂ ਨੇ ਕੰਮ ਵੀ ਕੀਤਾ ਬੁੱਲੇ ਸ਼ਾਹ ਦੇ ਉੱਤੇ, ਜਿਹੜੀ ਪੈਕੇਜਿਸ ਵਾਲਿਆਂ ਨੇ ਕਿਤਾਬਾਂ ਛਾਪੀਆਂ, ਜਿਹੜੀ ਉਹਦੀ ਸਾਰੀ ਰਿਸਰਚ ਔਰ ਜਿਹੜਾ ਸਾਰਾ ਕੰਮ ਸੀ ਬੇਸਿਕ ਉਹਨਾਂ ਦਾ ਹੀ ਸੀ। ਉਹ ਬੜੇ ਸਾਦਾ ਔਰ ਦਰਵੇਸ਼ ਕਿਸਮ ਦੇ ਪ੍ਰਿੰਸੀਪਲ ਸੀ, ਜੋ ਗਵਰਨਮੈਂਟ ਕਾਲਜ ਦੀ ਰਿਵਾਇਤ ਬਿਲਕੁਲ ਹੋਰ ਸੀ। ਤੇ ਉਹਨੂੰ ਗਵਰਨਰ ਅਮੀਰ ਮੁਹੰਮਦ ਖਾਨ ਸੀ, ਗਵਰਨਰ ਆਫ ਕਾਲਾਬਾਗ ਅਯੂਬ ਖਾਨ ਦੇ ਜ਼ਮਾਨੇ 'ਚ, ਉਹ ਉਹਨੇ ਕੋਈ ਸਿਫਾਰਿਸ਼ ਕਰਾਈ, ਇਹਨਾਂ ਨੇ ਸਿਫਾਰਿਸ਼ ਨਹੀਂ ਮੰਨੀ, ਉਹਨੇ ਇਹਨਾਂ ਨੂੰ ਟ੍ਰਾਂਸਫਰ ਕਰਤਾ। ਉਹਦੇ ਤੇ ਸਟੂਡੈਂਟਸ ਨੇ ਇੰਨਾ ਕੁ ਰਿਸਪੋਂਸ ਕੀਤਾ, ਉਹਦਾ ਮੈਨੂੰ ਨਾਰਾ ਯਾਦ ਹੈ ਕਿ ਹਮਾਰਾ ਬਾਪ ਵਾਪਸ ਕਰੋ, ਯਾਨੀ ਉਹਨੂੰ ਪਿਓ ਦਾ ਦਰਜਾ ਦਿੰਦੇ ਸੀ ਡਾਕਟਰ ਸਾਹਿਬ। ਉਹਦੇ ਵਿੱਚ ਫਿਰ ਮੈਂ ਵੀ ਜਲੂਸ ਵਿੱਚ ਮੈਨੂੰ ਯਾਦ ਹੈ ਸ਼ਾਮਿਲ ਹੋਏ, ਔਰ ਗਵਰਨਰ ਬੜਾ ਉਹਦੀ ਦਹਿਸ਼ਤ ਹੁੰਦੀ ਸੀ, ਉਹ ਨਾ ਸਿਰਫ ਗਵਰਨਰ ਸੀ ਔਰ ਉਹਦੀਆਂ ਮੁੱਛਾਂ ਔਰ ਉਹਦਾ ਕੱਦ ਘਾਟ, ਬਲਕਿ ਉਹ ਹੈ ਵੀ ਮੀਆਂ ਵਾਲੀ ਦਾ ਸੀ, ਲੇਕਿਨ ਮੀਆਂ ਵਾਲੀ ਦੇ ਹੋਰ ਰਵਾਇਤ ਦਾ, ਤੇ ਉਹ ਜਿਹੜੇ ਬੜੇ ਬੜੇ ਡਕੇਤ ਵੀ ਉਸ ਤੋਂ ਕੰਮਦੇ ਸੀ। ਉਸ ਜ਼ਮਾਨੇ ਵਿੱਚ ਕੋਈ ਹਿੰਮਤ ਨਹੀਂ ਕਰ ਸਕਦਾ ਸੀ ਕਿ ਤੁਸੀਂ ਅਯੂਬ ਖਾਨ ਦੇ ਖਿਲਾਫ਼ ਗੱਲ ਕਰ ਲਓ, ਲੇਕਿਨ ਅਮੀਰ ਮੁਹੰਮਦ ਦੇ ਖਿਲਾਫ਼ ਨਹੀਂ ਗੱਲ ਕਰ ਸਕਦੇ, ਕਿਉਂਕਿ ਉਹ ਬੜਾ ਉਹਨੂੰ ਇੱਕ ਫਿਊਡਲ ਔਰ ਪਰਸਨਲ ਲੈਵਲ ਤੇ ਲੈਂਦਾ ਸੀ। ਉਹ ਫਿਰ ਮੇਰਾ ਇੱਕ ਪਹਿਲਾ ਫੋਰੇ ਤੁਸੀਂ ਕਹਿ ਸਕਦੇ ਹੋ, ਜਾਂ ਪਹਿਲਾ ਜਿਹੜਾ ਇੰਟਰੋਡਕਸ਼ਨ ਸੀ ਸਟਰੀਟ ਪੋਲੀਟਿਕਸ ਦੇ ਨਾਲ, ਕਿ ਮਾਲ ਰੋਡ ਦੇ ਉੱਤੇ ਗਵਰਨਮੈਂਟ ਕਾਲਜ ਤੋਂ ਜਲੂਸ ਮੁੰਡਿਆਂ ਦਾ ਨਿਕਲਿਆ ਔਰ ਉੱਥੇ ਪਹੁੰਚਿਆ ਗਵਰਨਰ ਹਾਊਸ ਤੱਕ। ਉਹ ਫਿਰ ਡਾਕਟਰ ਸਾਹਿਬ ਨੂੰ ਵਾਪਸ ਵੀ ਲੈਂਦਾ ਗਿਆ, ਔਰ ਬਾਕੀ ਮੈਂ ਉੱਥੇ ਫਿਰ ਦੂਜੀਆਂ ਐਕਟੀਵਿਟੀ ਸੀ, ਡਿਬੇਟਿੰਗ ਵਿੱਚ ਮੈਂ ਕਾਫੀ ਐਕਟਿਵ ਰਿਹਾ, ਉਹਦੇ ਜ਼ਰੀਏ ਫਿਰ ਮੁਖਤਲਿਫ ਇਸ਼ੂਜ਼ ਦੇ ਉੱਤੇ ਖੁਦ ਲਿਖਣਾ, ਖੁਦ ਬੋਲਣਾ, ਟਰੈਵਲ ਕਰਨਾ, ਔਰ ਗਵਰਨਮੈਂਟ ਕਾਲਜ ਗਜ਼ਟ ਜਿਹੜਾ ਵੇ ਉਹਦਾ ਮੈਂ ਐਡੀਟਰ ਰਿਹਾ, ਔਰ ਸੋ ਫਿਰ ਗ੍ਰੈਜੂਅਲੀ ਗੋਟ ਇਨਵੋਲਵਡ ਇਨ ਲੈਫਟ ਵਿੰਗ ਪੋਲੀਟਿਕਸ, ਔਰ ਉਹ ਫਿਰ ਜਦੋਂ ਅਯੂਬ ਖਾਨ ਦੇ ਖਿਲਾਫ਼ ਤਹਿਰੀਕ ਸ਼ੁਰੂ ਹੋਈ, ਤੇ ਉਹਦੇ ਵਿੱਚ ਫਿਰ ਮੇਰਾ ਇੱਕ ਡਾਇਰੈਕਟ ਯਾਨੀ ਸਟੂਡੈਂਟਸ ਲੀਡਰਸ਼ਿਪ ਦੇ ਤੌਰ ਤੇ 68-69 ਆਈ ਵਾਜ਼ ਅ ਮੇਜਰ ਪਲੇਅਰ ਇਨ ਲਾਹੌਰ, ਕਿ ਜਿੱਥੇ ਇੱਥੇ ਜਿਸ ਤਰ੍ਹਾਂ ਉਹ ਸ਼ੁਰੂ ਹੋਈ ਪੰਜਾਬ ਯੂਨੀਵਰਸਿਟੀ ਦੀ ਲੈਵਲ ਦੇ ਉੱਤੇ ਵੀ ਔਰ ਗਵਰਨਮੈਂਟ ਕਾਲਜ ਦੀ ਲੈਵਲ ਦੇ ਉੱਤੇ ਵੀ, ਔਰ ਉਹ ਫਿਰ ਉਸ ਦੌਰਾਨ ਫਿਰ ਮੈਂ ਕੱਢਿਆ ਵੀ ਗਿਆ ਯੂਨੀਵਰਸਿਟੀ ਤੋਂ ਔਰ ਜੇਲ੍ਹ ਵਿੱਚ ਵੀ ਜਾਣ ਦਾ ਮੌਕਾ ਮਿਲਿਆ। ਤੋ ਸਾਰਾ ਜਿਹੜਾ ਇੱਕ ਇਨੀਸ਼ੀਏਸ਼ਨ ਦਾ ਪ੍ਰੋਸੈਸ ਹੁੰਦਾ ਹੈ ਇੱਕ ਸਟੂਡੈਂਟਸ ਜਾਂ ਇੱਕ ਯੰਗ ਐਕਟਿਵਿਸਟ ਦਾ, ਉਹ ਮੈਂ ਫਿਰ ਉਸ ਜ਼ਮਾਨੇ ਪੂਰਾ ਕੀਤਾ। ਅੱਛਾ ਸਰ, ਉਹ ਜਿਹੜਾ ਟਾਈਮ ਸੀ ਉਹ ਤੇ ਜ਼ਰਾ ਥੋੜਾ ਜਿਹਾ ਮੁਸ਼ਕਲ ਜਿਹਾ ਟਾਈਮ ਸੀ, ਤੇ ਡਰ ਡੁਰ ਨਹੀਂ ਸੀ ਲੱਗਦਾ? ਕੀ ਕਿਹੜਾ ਜਜ਼ਬਾ ਸੀ ਜਿਹਦੀ ਵਜ੍ਹਾ ਨਾਲ ਤੁਸੀਂ ਡਰਦੇ ਨਹੀਂ ਸੀ? ਡਰ ਮੇਰਾ ਖਿਆਲ ਹੈ ਕਿ ਉਹ ਏਜ ਜਦੋਂ ਹੋਵੇ ਔਰ ਤੁਹਾਡੇ ਨਾਲ ਸੈਂਕੜੋ ਹਜ਼ਾਰਾਂ ਕਾਮਰੇਡ ਹੋਣ, ਸਾਥੀ ਹੋਣ, ਔਰ ਪੂਰੀ ਦੁਨੀਆਂ ਦੇ ਵਿੱਚ ਵੀ ਉਸ ਜ਼ਮਾਨੇ ਵਿੱਚ ਲੇਟ 60s ਵਿੱਚ ਇੱਕ ਤਹਿਰੀਕਾਂ ਚੱਲ ਰਹੀਆਂ ਸੀ ਨੌਜਵਾਨਾਂ ਦੀਆਂ, ਅਮਰੀਕਾ ਹੋਵੇ ਜਾਂ ਯੂਰਪ ਹੋਵੇ, ਯੂਕੇ ਹੋਵੇ, ਯੂਕੇ ਸਾਡੇ ਗਵਰਨਮੈਂਟ ਕਾਲਜ ਦੇ ਹੀ ਦੋਸਤ ਬਾਅਦ ਵਿੱਚ ਉੱਥੇ ਪਹੁੰਚੇ, ਤਾਰਕ ਅਲੀ, ਉਹ ਬੜਾ ਐਕਟਿਵ ਰੋਲ ਉੱਥੇ ਉਹਨਾਂ ਨੇ ਪਲੇ ਕੀਤਾ। ਤੇ ਉਹ ਬਹਿਰਲੇ ਡਰ ਜਿਹੜਾ ਨਾ ਉਹ ਉਭਰ ਦੇ ਨਾਲ ਨਾਲ ਜਦੋਂ ਸਟੇਕਸ ਤੁਹਾਡੇ ਹੋ ਜਾਂਦੇ ਨੇ, ਜ਼ਿੰਮੇਦਾਰੀਆਂ ਹੋ ਜਾਂਦੀਆਂ ਨੇ, ਤੇ ਫਿਰ ਆਉਂਦਾ। ਤੇ ਦੂਸਰਾ ਹੈ ਕਿ ਉਹ ਇੱਕ ਆਈਡੀਓਲੋਜੀਕਲ ਪੁਸ਼ ਵੀ ਸੀ ਕਿ ਅਸੀਂ ਚੇਂਜ ਲਿਆਉਣੀ ਹੈ, ਇਨਕਲਾਬ ਲਿਆਉਣਾ ਹੈ, ਸਮਾਜੀ ਤਬਦੀਲੀ ਲਿਆਉਣੀ ਹੈ, ਤਬਕਾਤੀ ਨਿਜ਼ਾਮ ਜਿਹੜਾ ਹੈ ਉਹ ਬਦਲਣਾ ਹੈ। ਤੇ ਉਹ ਜਦੋਂ ਤੁਸੀਂ ਪੂਰਾ ਨਿਜ਼ਾਮ ਬਦਲਣ ਦੀ ਗੱਲ ਕਰਦੇ ਹੋ ਤਾਂ ਉਦੋਂ ਇੱਕ ਡਿਕਟੇਟਰ ਜਿਹੜਾ ਉਹ ਤਾਂ ਫਿਰ ਇੱਕ ਮੋਹਰਾ ਹੁੰਦਾ ਹੈ ਉਹਦਾ। ਤੇ ਮੇਰਾ ਖਿਆਲ ਹੈ ਕਿ ਉਹ ਕਮਿਟਮੈਂਟ ਹੋਵੇ ਔਰ ਤੁਹਾਡੇ ਨਾਲ ਕੋਮਰੇਡਸ਼ਿਪ ਹੋਵੇ ਤੇ ਇੱਕ ਮਾਹੌਲ ਬਣਿਆ ਹੋਵੇ, ਉਹਦੇ ਵਿੱਚ ਫਿਰ ਡਰ ਜਿਹੜਾ ਹੈ ਉਹ ਸਾਨਵੀਂ ਚੀਜ਼ ਹੋ ਜਾਂਦੀ। ਡਰ ਉਮਨ ਬਾਅਦ ਵਿੱਚ ਲੱਗਦਾ ਹੈ, ਤੁਸੀਂ ਕੰਮ ਕਰ ਗੁਜ਼ਰਦੇ ਹੋ ਤਾਂ ਉਹਦੇ ਬਾਅਦ ਸੋਚਦੇ ਹੋ ਕਿ ਇਹ ਤੇ ਇੰਝ ਵੀ ਹੋ ਸਕਦਾ ਸੀ ਔਰ ਮੈਂ ਕਿਸ ਤਰ੍ਹਾਂ ਇਹ ਕੰਮ ਕਰ ਰਿਹਾ। ਤੇ ਬਲਕਿ ਮੈਨੂੰ ਯਾਦ ਹੈ ਕਿ ਉਹ ਬਾਜ਼ਵਾ ਹੁੰਦਾ ਸੀ ਕਿ ਪੁਲਿਸ ਵਾਰੰਟ ਨਿਕਲੇ ਉਹਨੇ ਮੈਨੂੰ ਲੱਭ ਰਹੇ ਨੇ ਔਰ ਮੈਂ ਜਲੂਸ ਵਿੱਚ ਪਹੁੰਚਣਾ ਹੈ ਉੱਥੇ ਪੁਰਾਣੀ ਅਨਾਰਕਲੀ ਜਿੱਥੇ ਪੰਜਾਬ ਯੂਨੀਵਰਸਿਟੀ ਗਵਰਨਮੈਂਟ ਕਾਲਜ ਵਾਲਾ, ਉੱਥੋਂ ਜਲੂਸ ਸ਼ੁਰੂ ਹੁੰਦੇ ਸੀ।
ਬਾਜ਼ਵਾ ਹੁੰਦਾ ਸੀ ਕਿ ਮੈਂ ਕੁਛ ਦੇਰ ਨਿਕਲਣ ਤੋਂ ਪਹਿਲੇ ਤਿਆਰ ਹੋ ਕੇ, ਮੇਰੀ ਵਾਲਦਾ ਪੁੱਛਦੀ ਸੀ ਕਿੱਥੇ ਜਾ ਰਿਹਾ, ਮੈਂ ਕਿਹਾ ਜੀ ਦੋਸਤਾਂ ਨਾਲ ਮਿਲਣ ਜਾ ਰਿਹਾ, ਤੇ ਲੇਕਿਨ ਇੱਕ ਥੋੜੀ ਦੇਰ ਲਈ ਚੰਦ ਲਮਿਆਂ ਲਈ ਆਉਂਦਾ ਸੀ ਖਿਆਲ ਕਿ ਸ਼ੁੜ ਹੀ ਗੋ, ਸ਼ਾਇਦ ਓਬਵੀਅਸਲੀ ਮੈਂ ਫੜਿਆ ਜਾਵਾਂਗਾ ਜਾਂ ਡੰਡੇ ਪੈਣਗੇ, ਉਹ ਇੱਕ ਸੈਕਿੰਡ ਲਈ ਆਉਂਦਾ ਸੀ, ਲੇਕਿਨ ਨਾਲ ਹੀ ਉਹ ਪੁੱਲ ਵੀ ਐਸੀ ਹੁੰਦੀ ਸੀ ਕਿ ਉਹ ਲੋਕ ਤੁਹਾਡਾ ਉੱਥੇ ਇੰਤਜ਼ਾਰ ਕਰ ਰਹੇ ਨੇ, ਤੁਹਾਨੂੰ ਐਕਸਪੈਕਟ ਕਰ ਰਹੇ ਨੇ, ਔਰ ਤੁਹਾਡਾ ਇੱਕ ਰੋਲ ਹੈ ਟੂ ਗਿਵ ਲੀਡ ਬਾਏ ਐਗਜ਼ਾਮਪਲ, ਤੇ ਉਹ ਫਿਰ ਬਸ ਚੰਦ ਸੈਕਿੰਡ ਦੇ ਲਈ ਇੱਕ ਆਉਂਦੀ ਸੀ ਥੋਟ, ਉਹਦੇ ਬਾਅਦ ਉਹ ਨਿਕਲ ਜਾਂਦੀ ਸੀ। ਠੀਕ, ਅੱਛਾ, ਤੇ ਕਿਸੇ ਜ਼ਮਾਨੇ ਚ ਤੁਹਾਡੀ ਕਦੀ ਗਿਮੀ ਸਾਹਿਬ ਨਾਲ ਮੁਲਾਕਾਤ ਹੋਈ ਸੀ? ਜੀ, ਗਿਮੀ ਸਾਹਿਬ ਨਾਲ ਉੱਥੇ ਚੁੱਕੇ ਉਹ ਹੀ ਇਲਾਕਾ ਸੀ ਜਿੱਥੇ ਮੈਂ, ਮੇਰਾ ਸਟੂਡੈਂਟ ਐਕਟੀਵਿਜ਼ਮ ਦੇ ਨਾਲ ਨਾਲ ਇੱਕ ਲਿਟਰੇਰੀ ਇੰਟਰਸਟ ਵੀ ਸੀ, ਉਹ ਮੈਂ ਲਿਖਣਾ ਵੀ ਸ਼ੁਰੂ ਕਰਤਾ ਸੀ ਕਾਲਜ ਦੇ ਜ਼ਮਾਨੇ ਤੋਂ ਹੀ, ਔਰ ਉਹ ਫਿਰ ਉੱਥੇ ਹਰਗਾਰ ਬਾਬੇ ਜ਼ੌਕ ਸੀ YMCA ਦੇ ਵਿੱਚ, ਨਾਲ ਉਹਦੇ ਪੰਜਾਬੀ ਅਦਬੀ ਸੰਗਤ ਸੀ, ਔਰ ਰੇਡੀਓ ਪਾਕਿਸਤਾਨ ਸੀ ਜਿਹੜਾ ਕਿ ਉਸ ਜ਼ਮਾਨੇ 'ਚ ਉਹ ਹੀ ਇੱਕ ਇੰਟਲੈਕਚੁਅਲਸ ਦਾ ਜਾਂ ਇੱਕ ਮੀਡੀਆ ਤੋਂ ਰਿਲੇਟਿਡ ਲੋਕਾਂ ਦਾ ਇੱਕ ਸੈਂਟਰ ਸੀ, ਕਿਉਂਕਿ TV ਤੇ ਹਾਲੀ ਸ਼ੁਰੂ ਹੀ ਨਹੀਂ ਹੋਇਆ ਸੀ ਔਰ ਬਹੁਤ ਹੀ ਅਰਲੀ ਸਟੇਜ 'ਤੇ ਸੀ, ਤੇ ਉਸ ਦੌਰਾਨ ਉਹਨਾਂ ਦੇ ਨਾਲ ਉੱਥੇ ਮੁਲਾਕਾਤ ਹੁੰਦੀ ਸੀ। ਰਿਮਾਰਕੇਬਲ ਪਰਸਨ, ਆਪਣੀ ਜਿਹੜੀ ਉਹਨਾਂ ਦੀ ਕਮਿਟਮੈਂਟ ਸੀ ਆਪਣੇ ਕਲਚਰ ਨਾਲ, ਆਪਣੀ ਜ਼ੁਬਾਨ ਨਾਲ ਔਰ ਲਿਟਰੇਚਰ ਨਾਲ, ਸੋ ਬੜਾ ਵਾਸ ਵੈਰੀ ਹਾਈਲੀ ਰਿਗਾਰਡਡ। ਇਸ ਤਰ੍ਹਾਂ ਦੇ ਹੋਰ ਵੀ ਕੁਛ ਜਿਹੜੇ ਐਸੇ ਪੰਜਾਬੀ ਕਾਲਜ ਵੀ ਇਹ ਪੰਜ ਲੋਕਾਂ ਨੇ ਸ਼ੁਰੂ ਕੀਤਾ ਸੀ, ਜਿਹਦੇ ਚ ਅਜਮ ਸਾਹਿਬ, ਗਿਮੀ ਸਾਹਿਬ, ਉਹਦੇ ਬਾਅਦ ਅਹਿਮਦ ਬਸ਼ੀਰ ਸਾਹਿਬ, ਔਰ ਆਪਣਾ ਜਿਹੜੇ ਆਪਣੇ ਪੰਜਾਬੀ ਅਦਬ ਦੇ ਸੀ ਆਪਣੇ ਕੋਲੋਂ ਪੈਸੇ ਲੈ ਕੇ, ਆਪਣੇ ਕੋਲੋਂ ਕੰਟਰੀਬਿਊਟ ਕਰਕੇ ਇੱਕ ਕੋਈ ਘਰ ਕਿਰਾਏ ਤੇ ਲਿਆ ਤੇ ਉੱਥੇ ਇੱਕ ਪੰਜਾਬੀ ਕਾਲਜ ਸ਼ੁਰੂ ਕੀਤਾ, ਜਿਹਨੂੰ ਕਿ ਫਿਰ ਡਿਕਟੇਟਰਸ ਨੇ ਦਬਾ ਦਿੱਤਾ, ਉਹਦਾ ਨਾਂ ਕਿਤੇ ਆਉਂਦਾ ਹੀ ਨਹੀਂ ਜੀ। ਉਹ ਕਹਿੰਦੇ ਨੇ ਕਿ ਉਹ ਮਤਲਬ ਇੱਕ ਤਰ੍ਹਾਂ ਦਾ ਲਫ਼ਜ਼ ਹੁੰਦਾ ਨਾ ਸਫਾ ਹਸਤੀ ਤੋਂ, ਕਿਹੜਾ ਡਰ ਹੁੰਦਾ ਇੰਨੇ ਤਾਕਤਵਰ ਲੋਕਾਂ ਨੂੰ, ਡਿਕਟੇਟਰਸ ਨੂੰ, ਕਿ ਉਹ ਡਰ ਜਾਂਦੇ ਨੇ? ਇੱਕ 5-6 ਨੌਜਵਾਨਾਂ ਦਾ ਗਰੁੱਪ ਹੈ, ਔਰ ਅਗਰ ਆਪਣੀ ਜ਼ਬਾਨ ਬਾਰੇ ਕੋਈ ਇੱਕ ਇਨੀਸ਼ੀਏਟਿਵ ਲੈਣਾ ਚਾਹੁੰਦੇ ਤੇ ਕਿਹੜੇ ਡਰ ਦੀ ਗੱਲ ਸੀ? ਉਹ ਡਰ ਤੇ ਵੈਸੇ ਸ਼ਾਹਿਦ ਸਾਹਿਬ ਅੱਜ ਦੇ ਦੌਰ 'ਚ ਵੀ ਹੈਗਾ। ਦੇਖੋ, ਪੰਜਾਬੀ ਜ਼ਬਾਨ ਲੱਗੀ ਨਹੀਂ ਹੈ ਸਾਰੇ, ਸਿੰਧੀ ਦੇ ਵਿੱਚ ਵੀ ਹੋ ਰਿਹਾ, ਪਸ਼ਤੋ ਚ ਵੀ ਹੋ ਰਿਹਾ, ਉਹ ਉੱਥੇ ਜ਼ਬਾਨ ਵੀ ਹੈ, ਸਕੂਲਾਂ ਚ ਵੀ ਹੈ, ਸਾਡੇ ਪੰਜਾਬ ਦੇ ਵਿੱਚ ਹਲੇ ਤੱਕ ਪੰਜਾਬੀ ਜ਼ਬਾਨ ਦਾ ਮਤਲਬ ਕੁਛ ਵੀ ਨੀ। ਗਵਰਨਮੈਂਟ ਵੀ ਪੰਜਾਬੀ ਲੋਕਾਂ ਦੀ ਹੈ, ਪੰਜਾਬ ਦੇ ਵਿੱਚ ਜ਼ਬਾਨ ਤੋਂ ਬੜਾ ਡਰਦੇ ਨੇ, ਕਿਉਂਕਿ ਜ਼ਬਾਨ ਸਿਰਫ ਜ਼ਬਾਨ ਨਹੀਂ ਹੁੰਦੀ, ਉਹਦੇ ਪਿੱਛੇ ਇੱਕ ਤੇ ਸੋਚ ਹੁੰਦੀ ਹੈ, ਇੱਕ ਉਹਦੇ ਪਿੱਛੇ ਕਨੈਕਸ਼ਨ ਹੁੰਦਾ ਹੈ ਆਪਣੀ ਸੋਸਾਇਟੀ ਨਾਲ, ਆਪਣੀ ਹਿਸਟਰੀ ਦੇ ਨਾਲ, ਆਪਣੀ ਲੋਕਾਈ ਦੇ ਨਾਲ, ਔਰ ਫਿਰ ਹੈ ਕਿ ਉਹਦੇ ਪਿੱਛੇ ਇੱਕ ਮੋਬਿਲਾਈਜੇਸ਼ਨ ਦਾ ਪੋਟੈਂਸ਼ੀਅਲ ਵੀ ਹੁੰਦਾ ਹੈ, ਔਰ ਉਹ ਫਿਰ ਤੁਸੀਂ ਜਦੋਂ ਇੱਕ ਓਪਰੀ ਜ਼ੁਬਾਨ ਜਿਹੜੀ ਹੈ ਇੱਕ ਤੁਸੀਂ ਲੋਕਾਂ ਦੇ ਉੱਤੇ ਇੰਪੋਜ਼ ਕਰਨੀ ਹੋਵੇ, ਉਹ ਫਿਰ ਤੁਸੀਂ ਜਿਹੜੀ ਕਲਾਸ ਡਿਵਾਈਡ ਹੈ ਉਹਨੂੰ ਲੈਂਗੁਏਜ ਡਿਵਾਈਡ ਵੀ ਬਣਾ ਦਿੰਦੇ ਹੋ, ਇੱਕ ਪਾਸੇ ਅੰਗਰੇਜ਼ੀ ਹੈ ਤੇ ਦੂਜੇ ਪਾਸੇ ਪੰਜਾਬੀ ਹੈ, ਜਾਂ ਉਰਦੂ ਹੈ ਤੇ ਦੂਜੇ ਪਾਸੇ ਪੰਜਾਬੀ ਹੈ, ਔਰ ਉਹਦੇ ਜ਼ਰੀਏ ਤੁਸੀਂ ਆਪਣਾ ਜਿਹੜਾ ਇੱਕ ਆਪਣੇ ਐਲੀਟਿਜ਼ਮ ਜਿਹੜਾ ਉਹਨੂੰ ਤੁਸੀਂ ਮਤਲਬ ਸਟਰੈਂਥਨ ਕਰਦੇ ਹੋ। ਫਿਰ ਉਹਦੇ ਬਾਅਦ ਹੈ ਕਿ ਤੁਸੀਂ ਇੱਕ ਉਹਦਾ ਜਿਹੜਾ ਕਿੱਸਾ ਉਸ ਤਾਜ਼ਾ ਸੀ, ਉਹ ਬੰਗਾਲੀ ਦਾ ਸੀ ਉਸ ਜ਼ਮਾਨੇ 'ਚ, ਕਿ ਕਿਸ ਤਰ੍ਹਾਂ ਬੰਗਾਲੀ ਜ਼ੁਬਾਨ ਦੇ ਉੱਤੇ ਤਹਿਰੀਕ ਸ਼ੁਰੂ ਹੋਈ, ਜਿਹੜਾ ਹਾਲਾਂਕਿ ਪਾਕਿਸਤਾਨ ਦੀ ਸਾਰੀ ਮੂਵਮੈਂਟ ਦੀ ਬੁਨਿਆਦ ਉੱਥੇ ਰੱਖੀ ਗਈ ਔਰ ਸਭ ਤੋਂ ਅੱਗੇ ਮਸ਼ਕੀ ਪਾਕਿਸਤਾਨ ਦੇ ਲੋਕ ਸੀ, ਲੇਕਿਨ ਜਦੋਂ ਜ਼ੁਬਾਨ ਦਾ ਮਸਲਾ ਆਇਆ ਔਰ ਉਹਨਾਂ ਨੂੰ ਡਿਨਾਈ ਕੀਤੇ ਗਏ ਉਹਨਾਂ ਦੇ ਰਾਈਟਸ, ਤੇ ਕਿਸ ਤਰ੍ਹਾਂ ਉਹਦਾ ਫਿਰ ਇੱਕ ਪੋਲੀਟੀਕਲ ਮੂਵਮੈਂਟ ਬਣੀ ਔਰ ਕਿਸ ਤਰ੍ਹਾਂ ਫਿਰ ਉਹ ਇੱਕ ਉਹਨਾਂ ਨੇ ਇੱਕ ਟੋਟਲੀ ਐਲੀਮੀਨੇਟ ਕਰ ਦਿੱਤਾ ਉੱਥੇ ਬਾਕੀ ਸਾਰੇ ਫੈਕਟਰਸ ਨੂੰ, ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਨੂੰ ਪੰਜਾਬੀ ਜ਼ੁਬਾਨ ਤੋਂ ਵੀ ਖਦਸ਼ਾ ਸੀ, ਔਰ ਫਿਰ ਹੈ ਕਿ ਉਹ ਪੰਜਾਬੀ ਜ਼ੁਬਾਨ ਦੇ ਪਿੱਛੇ ਥੋਟ ਕੀ ਹੈ,
ਹੁਣ ਇਹ ਜਿਹੜੇ ਲੋਕਾਂ ਦਾ ਤੁਸੀਂ ਜ਼ਿਕਰ ਕੀਤਾ ਸ਼ਾਹ ਹੁਸੈਨ ਕਾਲਜ ਜਿਹੜਾ ਜੀ ਤੇ ਉਹ ਉਹਦੇ ਪਿੱਛੇ ਲੋਕ ਸਾਰੇ ਤਰੱਕੀ ਪਸੰਦ ਲੋਕ ਸੀ ਇੱਕ ਅਵਾਮੀ ਸੋਚ ਰੱਖਣ ਵਾਲੇ ਲੋਕ ਸੀ ਜਿਹੜੇ ਉਸ ਪੰਜਾਬੀ ਦੇ ਮੀਡੀਅਮ ਦੇ ਨਾਲ ਇੱਕ ਜਾਂਦਾ ਸੀ ਸੋਸ਼ਲਿਜ਼ਮ ਦੀ ਗੱਲ ਕਰਨਾ ਜਾਂ ਕਲਾਸ ਇਕੁਐਲਿਟੀ ਦੀ ਗੱਲ ਕਰਨਾ ਤੇ ਡਿਕਟੇਟਰ ਜਦੋਂ ਆਉਂਦੇ ਨੇ ਤੇ ਉਹ ਫਿਰ ਦੇਖਦੇ ਨੇ ਕਿ ਜਰਮਸ ਜਿਹੜੇ ਨੇ ਬਗਾਵਤ ਦੇ ਜਾਂ ਜਮਹੂਰੀਅਤ ਦੇ ਉਹ ਕਿੱਥੋਂ ਨਿਕਲਦੇ ਨੇ ਜਰਮਸ ਨਿਕਲਦੇ ਨੇ ਜ਼ੁਬਾਨ ਤੋਂ ਐਜੂਕੇਸ਼ਨ ਤੋਂ ਆਈਡੀਆਜ਼ ਦੀ ਜਿਹੜੀ ਡਿਸੈਮੀਨੇਸ਼ਨ ਹੁੰਦੀ ਹੈ ਸੋ ਇਸ ਲਈ ਸਭ ਤੋਂ ਪਹਿਲੇ ਉਹ ਮਤਲਬ ਉੱਥੇ ਹੀ ਵਾਰ ਕਰਦੇ ਸਰ ਤੁਸੀਂ ਮੈਂ ਤੁਹਾਡੇ ਉਹ ਥੀਏਟਰ ਵਾਲੇ ਪਾਸੇ ਆਉਣਾ ਚਾਹਾਂਗੀ ਤੇ ਮੈਂ ਪੁੱਛਣਾ ਚਾਹਾਂਗੀ ਕਿ ਇਹ ਜਿਹੜਾ ਲੋਕੀ ਪੰਜਾਬੀ ਥੀਏਟਰ ਨੂੰ ਜ਼ਰਾ ਨਿੰਦਿਆ ਕਰਕੇ ਸਮਝਦੇ ਆ ਲੇਕਿਨ ਅਗਰ ਦੇਖਿਆ ਜਾਏ ਹਿਸਟਰੀ ਵੱਲ ਤੇ ਥੀਏਟਰ ਤੇ ਉਹੀ ਸੀ ਨਾਟਕ ਤੇ ਉਹੀ ਸੀ ਜਿਹੜਾ ਕਿ ਜਿਹਦੇ ਵਿੱਚ ਹੀਰ ਰਾਂਝੇ ਦੀ ਦਾਸਤਾਨ ਹੁੰਦੀ ਸੀ ਸੱਸੀ ਪੁੰਨੂ ਦੀ ਹੁੰਦੀ ਸੀ ਮੇਲੇ ਠੇਲਿਆਂ 'ਚ ਹੁੰਦੀ ਸੀ ਆਮ ਲੋਕਾਂ ਦਾ ਜਿਹੜਾ ਥੀਏਟਰ ਹੈ ਤੇ ਕੀ ਵਜ੍ਹਾ ਹੈ ਕਿ ਇਹ ਜਿਹੜਾ ਅੱਗੇ ਥੋੜਾ ਅੱਗੇ ਹਿਸਾਬ ਕਿਤਾਬ ਥੋੜਾ ਵਧਿਆ ਥੀਏਟਰ ਦੇ ਵਿੱਚ ਅੱਜ ਉਹ ਵਾਲਾ ਥੀਏਟਰ ਨਾ ਹੋਣ ਦੇ ਬਰਾਬਰ ਹੈ ਜਾਂ ਥੋੜਾ ਹੋਣ ਦੇ ਬਰਾਬਰ ਹੈ ਇਹਦੀ ਕੀ ਵਜ੍ਹਾ ਬਣ ਗਈ ਦੇਖੋ ਜੀ ਜੇ ਤੇ ਤੁਸੀਂ ਇਸ ਰੀਜਨ ਦੀ ਗੱਲ ਕਰੋ ਪੰਜਾਬ ਦੀ ਜਾਂ ਸਾਊਥ ਏਸ਼ੀਆ ਇਨ ਜਨਰਲ ਤੇ ਇੱਥੇ ਦਾ ਥੀਏਟਰ ਤੇ ਦੁਨੀਆਂ ਦੇ ਜਿਹੜੇ ਕਦੀਮ ਤਰੀਨ ਥੀਏਟਰ ਦੀ ਜਿਹੜੀ ਰਵਾਇਤਾਂ ਨੇ ਉਹਦੇ ਵਿੱਚ ਹੈ ਹਜ਼ਾਰਾਂ ਸਾਲ ਪੁਰਾਣਾ ਹੈ ਔਰ ਏਰੀਅਨਸ ਤੋਂ ਵੀ ਪਹਿਲੇ ਦਾ ਜਿਹੜਾ ਉਹਦੀ ਮਿਲਦੇ ਨੇ ਸਾਨੂੰ ਇੰਡਸ ਵੈਲੀ ਸਿਵਲਾਈਜੇਸ਼ਨ ਜਿਹੜੀ ਹੈ ਹੜੱਪਾ ਔਰ ਮੋਹਨਜੋਦਾਰੋ ਉਹਦੇ ਵਿੱਚ ਵੀ ਸਾਨੂੰ ਪਰਫਾਰਮੈਂਸ ਦਾ ਇੱਕ ਐਲੀਮੈਂਟ ਜਿਹੜਾ ਹੈ ਬੜਾ ਵਾਜ਼ੇ ਤੌਰ ਤੇ ਨਜ਼ਰ ਆਉਂਦਾ ਜਿਹੜੀ ਡਾਂਸਿੰਗ ਗਰਲ ਆਫ ਮੋਹਨਜੋਦਾਰੋ ਉਹਨੂੰ ਵੇਖੋ ਤੇ ਤੁਹਾਨੂੰ ਨਜ਼ਰ ਆਉਂਦਾ ਕਿ ਪੂਰੀ ਪਰਫਾਰਮੈਂਸ ਦਾ ਉਹ ਇੱਕ ਕੈਪਚਰ ਕੀਤਾ ਗਿਆ ਉਸ ਸਟੈਚੂ ਦੇ ਵਿੱਚ ਤੇ ਉਹ ਸਾਡੀ ਜਿਹੜੀ ਟ੍ਰੈਡੀਸ਼ਨ ਹੈ ਉਹ ਤੇ ਬਹੁਤ ਹੀ ਪੁਰਾਣੀ ਬੜੀ ਰਿਚ ਔਰ ਬੜੀ ਆਵਾਮ ਦੀ ਵਿੱਚ ਉਹਦੀਆਂ ਜੜ੍ਹਾਂ ਸੀ ਲੇਕਿਨ ਉਹਦੇ ਬਾਅਦ ਫਿਰ ਵੇਰੀਅਸ ਫੈਕਟਰਸ ਨੇ ਕੁਛ ਤੇ ਪੋਲੀਟੀਕਲ ਫੈਕਟਰਸ ਹੁੰਦੇ ਨੇ ਆਉਂਦੇ ਨੇ ਉਪਰਾਨ ਤੇ ਉਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਉਹ ਕਦੀ ਕੋਈ ਸ਼ਮਾਲ ਤੋਂ ਆ ਰਿਹਾ ਤੇ ਕੋਈ ਜਨੂਬ ਤੋਂ ਆ ਰਿਹਾ ਤੇ ਕੋਈ ਮਗਰਬ ਤੋਂ ਆ ਰਿਹਾ ਤੇ ਉਹ ਔਰ ਪੰਜਾਬੀਆਂ ਦੇ ਨਾਲ ਮਤਲਬ ਕਾਫ਼ੀ ਉਹਨਾਂ ਦੀ ਸ਼ਾਮਤ ਆਈ ਰਹਿੰਦੀ ਸੀ ਇੱਕ ਉਪਰਾਨ ਆਇਆ ਤੇ ਕਦੀ ਦੂਜਾ ਆਇਆ ਤੇ ਲੇਕਿਨ ਇਹ ਵੇ ਕਿ ਚਾਹੇ ਲਿਟਰੇਚਰ ਹੋਏ ਪੋਇਟਰੀ ਹੋਏ ਥੀਏਟਰ ਹੋਏ ਉਹਦੀ ਬੁਨਿਆਦ ਹਮੇਸ਼ਾ ਉੱਥੇ ਰਹੀ ਹੈ ਉਹਦੇ ਬਾਅਦ ਫਿਰ ਜਦੋਂ ਕਿਉਂਕਿ ਇੱਕ ਤੇ ਬਹੁਤ ਜ਼ਿਆਦਾ ਅਪਹੀਵਲ ਹੋਈ ਪੰਜਾਬ ਐਸੇ ਹੀ ਡਿਵਾਈਡ ਹੋ ਗਿਆ ਤੇ ਉਹ ਜਿਹੜਾ ਇੱਕ ਸਾਂਝਾ ਕਲਚਰ ਸੀ ਉਹ ਜਦੋਂ ਉਹਦੇ ਵਿੱਚ ਲਕੀਰ ਔਰ ਉਹ ਵੀ ਖੂਨ ਦੇ ਵਿੱਚ ਡੁੱਬੀ ਹੋਈ ਲਕੀਰ ਸੀ ਤੇ ਉਹਦਾ ਜਿਹੜਾ ਟਰੋਮਾ ਹੈ ਉਹਦਾ ਜਿਹੜਾ ਇੱਕ ਇੰਪੈਕਟ ਹੈ ਉਹ ਹਾਲੇ ਤੱਕ ਮੌਜੂਦ ਹੈ ਫਿਰ ਇਹ ਕਿ ਬਹੁਤ ਸਾਰੇ ਜਿਹੜੇ ਸਾਡੇ ਆਰਟਿਸਟ ਸੀ ਚਾਹੇ ਉਹ ਰਾਈਟਰਸ ਹੋਣ ਜਾਂ ਐਕਟਰਸ ਹੋਣ ਜਾਂ ਸਿੰਗਰਸ ਹੋਣ ਉਹ ਸਪੈਸ਼ਲੀ ਜਿਹੜੇ ਨੋਨ ਮੁਸਲਿਮ ਸੀ ਉਹ ਮਾਈਗ੍ਰੇਟ ਕਰ ਗਏ ਇੰਡੀਆ ਔਰ ਇੱਥੇ ਜਿਹੜਾ ਸਾਡਾ ਪੰਜਾਬ ਹੈ ਉਹ ਕਾਫ਼ੀ ਖਾਲੀ ਹੋ ਗਿਆ ਤੇ ਫਿਰ ਜਿਹੜੀ ਨਵੀਂ ਗਵਰਨਮੈਂਟ ਆਈ ਉਹਦਾ ਜਿਹੜਾ ਨਜ਼ਰੀਆ ਆਇਆ ਉਹਦਾ ਇਹ ਸੀ ਕਿ ਜੀ ਇਸਲਾਮ ਦੀ ਖਾਤਰ ਬਣਿਆ ਔਰ ਉਹਦੇ ਵਿੱਚ ਇੱਕ ਗਾਲਬ ਐਸਾ ਤਬਕਾ ਸੀ ਜਿਹੜਾ ਕਹਿੰਦੇ ਸੀ ਕਿ ਇੱਥੇ ਕਿ ਪਰਫਾਰਮਿੰਗ ਆਰਟਸ ਜਿਹੜੇ ਨੇ ਇਹ ਤੇ ਇਸਲਾਮ ਵਿੱਚ ਇਸਕੀ ਇਜਾਜ਼ਤ ਹੀ ਨਹੀਂ ਹੈ ਦੀ ਜਾਂ ਕਮ ਅਜ਼ ਕਮ ਉਹਨਾਂ ਦੀ ਪ੍ਰਾਇਓਰਿਟੀਜ਼ ਹੋਰ ਸੀ ਕਿ ਆਪਣੀ ਅਲੱਗ ਆਈਡੈਂਟੀ ਤਖਲੀਕ ਕਰੋ ਹਵਾ ਦੇ ਵਿੱਚ ਉਹ ਵੀ ਇੱਕ ਅਰੇਬਿਕ ਔਰ ਪਰਸ਼ੀਅਨ ਜਿਹੜਾ ਨਾ ਡੋਮੀਨੇਸ਼ਨ ਦੇ ਨਾਲ ਔਰ ਜਿਹੜਾ ਤੁਹਾਡਾ ਲਿੰਕ ਹੈ ਸਾਊਥ ਏਸ਼ੀਆ ਦੇ ਨਾਲ ਪੰਜਾਬ ਦੇ ਨਾਲ ਔਰ ਇੰਡੀਆ ਦੇ ਨਾਲ ਉਹਨੂੰ ਤੋੜੋ ਉਹਨੂੰ ਤੋੜਨ ਦੀ ਸੂਰਤ ਵਿੱਚ ਉਹਨਾਂ ਨੇ ਕਿਹਾ ਜੋ ਕੁਛ ਵੀ ਜਿਹੜਾ ਸਾਂਝਾ ਵਿਰਸਾ ਹੈ ਨਾ ਉਹਨੂੰ ਤੁਸੀਂ ਸਰੈਂਡਰ ਕਰ ਦਿਓ ਕਿ ਇਹ ਤੇ ਹੈ ਹੀ ਇੰਡੀਅਨ ਇਹ ਹਿੰਦੂ ਕਲਚਰ ਹੈ ਇੰਡੀਅਨ ਕਲਚਰ ਹੈ ਸਿੱਖ ਕਲਚਰ ਹੈ ਭਾਵੇਂ ਉਹ ਥੀਏਟਰ ਹੋਵੇ ਤੇ ਭਾਵੇਂ ਉਹ ਮਿਊਜ਼ਿਕ ਹੋਏ ਕਲਾਸੀਕਲ ਮਿਊਜ਼ਿਕ ਹੋਏ ਡਾਂਸ ਹੋਏ ਫਾਈਨ ਆਰਟਸ ਹੋਏ ਪੇਂਟਿੰਗ ਹੋਏ ਤੇ ਉਹ ਜਿਹੜੀ ਇੱਕ ਇਸਟੈਬਲਿਸ਼ਮੈਂਟ ਦੀ ਹੋਸਟਿਲਿਟੀ ਸੀ ਟੂਵਰਡਸ ਪਰਫਾਰਮਿੰਗ ਆਰਟਸ ਉਹ ਵੀ ਬਹੁਤ ਵੱਡਾ ਇੱਕ ਫੈਕਟਰ ਸੀ ਜਿਹਦੀ ਵਜ੍ਹਾ ਨਾਲ ਇੱਥੇ ਥੀਏਟਰ ਨੂੰ ਔਰ ਪਰਫਾਰਮਿੰਗ ਆਰਟਸ ਨੂੰ ਰਿਕਵਰ ਕਰਨ ਵਿੱਚ ਕਾਫ਼ੀ ਟਾਈਮ ਲੱਗਾ ਲੇਕਿਨ ਕੁਛ ਰਿਕਵਰੀ ਹੋਈ ਔਰ ਕੁਛ ਕੋਸ਼ਿਸ਼ਾਂ ਹੋਈਆਂ ਇੱਥੇ ਲਾਹੌਰ ਦੇ ਵਿੱਚ ਵੀ ਕੁਛ ਮਤਲਬ ਜੈਸਾ ਸਫਦਰ ਮੀਰ ਸਾਹਿਬ ਸੀ ਉਹਨਾਂ ਨੇ ਕੁਛ ਕੋਸ਼ਿਸ਼ ਕੀਤੀ
काम शुरू किया उन्होंने, ते लेकिन उदे बाद फिर ऐसे है कि कोई प्रोग्रेसिव मूवमेंट भी नहीं रही, क्योंकि वो भी एक जरूरी चीज होती है कि तुहाडे पिछे एक तहरीक भी हो। इत्थे जिहड़ी कम्युनिस्ट पार्टी सी या कोई होर लेफ्ट विंग ग्रुप सी, वो कुछ फॉर वेरियस रीजनस वो नहीं प्रोस्पर कर सके, और उहदे नतीजे विच कोई पोलिटिकल मूवमेंट भी नहीं सी जिहड़ी जुबान नूं और प्रोग्रेसिव कल्चर नूं सपोर्ट करे। इंडिविजुअल सी ते इंडिविजुअल्स ने अपना कॉन्ट्रीब्यूशन किया, भावें राइटर्स होण या पोएट्स होण। सो जितों तक थिएटर का तल्लक है, उहदे लई इक वड्डा और डिसएडवांटेज है सी कि रेडियो आया, फिल्म आई, टेलीविजन आया, उहदे बाद फिर लेटर पीरियड विच वीसीआर भी आ गया, ते उहदे बाद फिर जिहड़ा केबल टेलीविजन भी आ गया, फिर हुण ते खैर सोशल मीडिया दे बाद ते सारी केडी बदल गई है। ते उहदे नतीजे विच जिहड़ा इक उहनूं स्पेस हैगी सी थिएटर दे लोकां लई या परफॉर्मिंग आर्ट्स वाले नाल, ओ बड़ी स्क्वीज हो गई, और लोकां नूं आसानी मिल गई कि तुसी रेडियो टेलीविजन और फिल्म दे जरिए अपनी तसल्ली का हिस्सा लैके ते परफॉर्मेंसिस देखदी सी मेलियां ठेलियां दे विच, और जिहड़े दूजे त्यौहार हुंदे सी ਉਹ ਵੀ ਇੱਕ ਜਿਹੜੀ ਨੇ ਟੈਕਨੋਲੋਜੀਕਲ ਜਿਹੜੇ ਚੈਲੰਜਸ ਨੇ ਉਹ ਵੀ ਬਹੁਤ ਵੱਡਾ ਇੱਕ ਡਿਸਐਡਵਾਂਟੇਜ ਸੀ। ਫਿਰ ਜਿਹੜਾ ਬਾਅਦ ਦੇ ਵਿੱਚ ਇੱਕ ਬਹੁਤ ਵੱਡਾ ਫੈਕਟਰ ਸੀ ਉਹ ਸੀ ਫੰਡਾਮੈਂਟਲਿਜ਼ਮ, ਔਰ ਉਹਨਾਂ ਨੂੰ ਬਾਹਰੋਂ ਕਰਦੇ ਰਹੇ, ਮਤਲਬ ਸਾਡੇ ਕਈ ਲੋਕ ਸੀ ਜਿਹੜੇ ਛੋਟੇ ਸੂਬਿਆਂ 'ਚ ਕੰਮ ਕਰਦੇ ਸੀ, ਪਿੰਡਾਂ 'ਚ ਕੰਮ ਕਰਦੇ ਸੀ, ਉਹ ਆ ਕੇ ਕਹਿੰਦੇ ਸੀ ਜੀ ਕਿ ਸਾਡਾ ਗਰੁੱਪ ਤੇ ਅਸੀਂ ਤੇ ਸਰਵਾਈਵ ਨਹੀਂ ਕਰ ਸਕਦੇ, ਇੱਕ ਤੇ ਫਾਈਨੈਂਸ਼ੀਅਲੀ ਸਰਵਾਈਵ ਨਹੀਂ ਕਰ ਸਕਦੇ, ਦੂਜੇ ਇਹ ਸਾਨੂੰ ਥ੍ਰੈਟ ਹੁੰਦਾ ਕਿ ਜੀ ਕੋਈ ਮੇਲਾ ਨਹੀਂ ਹੋਣਾ ਔਰ ਕੋਈ ਪਰਫਾਰਮੈਂਸ ਨਹੀਂ ਹੋਣੀ। ਤੇ ਇਸ ਕੰਬੀਨੇਸ਼ਨ ਆਫ ਫੈਕਟਰਸ ਸੀ ਅਨਫੋਰਚੁਨੇਟਲੀ, ਦੀ ਵਜ੍ਹਾ ਨਾਲ ਜਿਹੜਾ ਪੰਜਾਬ ਦਾ ਜਿਹੜਾ ਪਰਫਾਰਮਿੰਗ ਆਰਟਸ ਔਰ ਸਪੈਸ਼ਲੀ ਥੀਏਟਰ ਜਿਹੜਾ ਹੈ ਉਹਨੇ ਬਹੁਤ ਸਫ਼ਰ ਕੀਤਾ, ਔਰ ਉਹਦੇ ਵਿੱਚ ਜਿਹੜੇ ਲੋਕ ਕੁਛ ਜਿਹੜੇ ਉਸ ਝੰਡੇ ਨੂੰ ਚੁੱਕ ਕੇ ਚੱਲਦੇ ਰਹੇ ਉਹ ਇੰਡੀਵਿਜੁਅਲ ਸੀ, ਲੇਕਿਨ ਉਹਦੇ ਪਿੱਛੇ ਗਰੁੱਪਸ ਨੇ ਸੀ। ਲੇਕਿਨ ਫਿਰ 80s ਦੇ ਵਿੱਚ ਜਦੋਂ ਅਜੋਕਾ ਬਣਿਆ ਔਰ ਫਿਰ ਉਹਦੇ ਬਾਅਦ ਕੁਛ ਹੋਰ ਗਰੁੱਪਸ ਬਣੇ ਨੇ, ਤਾਂ ਇੱਕ ਗਰੁੱਪ ਥੀਏਟਰ ਦੇ ਤੌਰ ਤੇ ਉਹ ਉਹਨਾਂ ਨੇ ਇਹਨੂੰ ਇਸ ਝੰਡੇ ਨੂੰ ਚੁੱਕਿਆ, ਔਰ ਹੁਣ ਅੱਜ 37 ਸਾਲ ਤੱਕ ਉਹ ਜਿਹੜੀ ਇੱਕ ਤਹਿਰੀਕ ਚੱਲ ਰਹੀ ਆਪਣੀ ਜਗ੍ਹਾ ਤੇ। ਲਿਮਿਟਿਡ ਹੈ ਹਾਲਾਤ ਜਿਹੜੇ ਨੇ ਉਹ ਮਿਲ ਰਹੇ ਔਰ ਆਰਟਿਸਟ ਨੂੰ ਵੀ ਮਿਲ ਰਿਹਾ, ਔਰ ਮੇਰਾ ਖਿਆਲ ਹੈ ਕਿ ਐਡੀ ਕੋਈ ਹੌਸਲਾ ਸ਼ਿਕਨ ਸੂਟ ਡਾਲ ਨਹੀਂ। अच्छा जी, ये तो तुसी बहुत चंगे तरीके ना अपने विचार सारे ना सांझे कीते है, लेकिन शायद साहब एक चीज जिहड़ा कि एक रीसेंट वाक्या होया और उन्हों मैं इग्नोर नहीं कर सकती, तुसी आ फंडामेंटलिज्म दी गल कीती है, ते ये मैनू दसो कि अज हैगी 18 तरीक, 14 तरीक नू असी जश्न आजादी मनाया कि असी आजाद हो गए, ਉਧਰ ਉਹ ਦੂਜੇ ਪਾਸੇ 15 ਤਰੀਕ ਨੂੰ ਮਨਾਇਆ ਕਿਉਂਕਿ ਅਸੀਂ ਇੰਗਲੈਂਡ ਹੋਣ ਦੀ ਵਜ੍ਹਾ ਨਾਲ ਸਾਡੇ ਸਾਰੇ ਹੀ ਸਾਥੀ ਨੇ, ਅਸੀਂ ਉਹਨਾਂ ਨੂੰ ਵੀ ਮੁਬਾਰਕਾਂ ਦਿੱਤੀਆਂ ਜੀ ਆਜ਼ਾਦ ਹੋ ਗਿਆ। ਕੀ ਵਾਕਈ ਆਜ਼ਾਦ ਹੋ ਗਿਆ ਜਿਹੜਾ ਇਹ ਵਾਕਿਆ ਹੋਇਆ ਜੇ, ਤੇ ਇਹ ਕਿਸ ਕਿਸਮ ਦੀ ਆਜ਼ਾਦੀ ਹੈ ਜਿਹੜੀ ਕਿ ਮਿਨਾਰੇ ਪਾਕਿਸਤਾਨ ਦੇ ਪਾਰਕ ਵਿੱਚ ਇੱਕ ਬੱਚੀ ਜਿਹੜੀ ਹੈ, ਇੱਕ ਔਰਤ ਜਿਹੜੀ ਹੈ, ਉਹ ਇੱਕ ਔਰਤ ਨਹੀਂ, ਉਹ ਪੂਰੇ ਦੇ ਪੂਰੇ ਪਾਕਿਸਤਾਨ ਦੇ ਉਸ ਔਰਤਾਂ ਨੂੰ ਰਿਪ੍ਰੈਜੈਂਟ ਕਰਦੀ ਪਈ ਆ, ਉਹ ਆਪਣੇ ਕੰਮ ਵਾਸਤੇ ਉੱਥੇ ਗਈ ਆ, ਤੇ ਉੱਥੇ ਜਿਹੜੇ ਨੇ ਉਹ ਸਾਡੇ ਮਰਦ ਹਜ਼ਰਾਤ ਜਿਹੜੇ ਨੇ ਉਹਨਾਂ ਨੇ ਉਹਦੇ ਨਾਲ ਕੀ ਕੀਤਾ, ਉਹ ਸਭ ਨੂੰ ਪਤਾ, ਸੋਸ਼ਲ ਮੀਡੀਆ ਤੇ ਸਭ ਆਇਆ। ਮਤਲਬ ਮੈਂ ਇੰਨੀ ਉਹ ਵੀਡੀਓ ਦੇਖ ਕੇ ਇੰਨੀ ਮੈਂ ਪਰੇਸ਼ਾਨ ਹੋਈ, ਇਹ ਕਿਸ ਕਿਸਮ ਦੀ ਐਵੋਲਿਊਸ਼ਨ ਸਾਡੀ ਸੁਸਾਇਟੀ, ਉਹ ਮਸ਼ਰਕੀ ਸੁਸਾਇਟੀ ਜਿਹਦੇ ਬਾਰੇ ਚ ਅਸੀਂ ਰਵਾਇਤ ਦੀ ਗੱਲ ਕਰਨੀ ਆ, ਅਸੀਂ ਉਹਦੇ ਇਹ ਕਿਸ ਕਿਸਮ ਦੀ ਦਰਿੰਦਗੀ ਦੀ ਰਵਾਇਤ ਹੋ ਰਹੀਆਂ ਨੇ, ਔਰ ਦੂਜੇ ਪਾਸੇ ਜਨਾਬ ਖਬਰਾਂ ਜੋੜੀਆਂ ਹੋ ਰਹੀਆਂ ਨੇ, ਜਨਾਬ ਉਧਰ ਇਹ ਆ ਗਏ, ਤੁਹਾਨੂੰ ਪਤਾ ਹੈ ਹਮਸਾਇਆ ਮੁਲਕ ਆਜ਼ਾਦ ਹੋ ਗਿਆ ਤੇ ਫਲਾਂ ਹੋ ਗਿਆ ਤੇ ਢੱਕਾਂ। ਪ੍ਰੈਕਟੀਕਲੀ ਅਸੀਂ ਜੋ ਦੇਖਣੇ ਪਏ ਹਾਂ ਉਹ ਹਕੀਕਤ 'ਚ ਤੇ ਉਹੀ ਹੈ ਕਿ ਅਸੀਂ ਆਪਣੇ ਆਪਣੇ ਮੁਲਕ 'ਚ, ਆਪਣੇ ਇੱਕ ਮਸ਼ਰਕੀ ਮੁਲਕ, ਆਪਣੇ ਇੱਕ ਇਸਲਾਮੀ ਮੁਲਕ ਦੇ ਵਿੱਚ ਇੱਕ ਧੀ ਭੈਣ ਇਕੱਲੀ ਨਿਕਲ ਕੇ ਕੋਈ ਕੰਮ ਨਹੀਂ ਕਰ ਸਕਦੀ, ਤੇ ਉਹਨੂੰ ਸਾਰੇ ਪਾਸੇ ਭੇੜੀਏ, ਉਹਨਾਂ ਵਿੱਚੋਂ ਕੋਈ 4 ਬੰਦੇ ਨਹੀਂ ਜਿਹੜੇ ਉਹਨੂੰ ਬਚਾ ਸਕਣ। ਕਿੱਥੇ ਸੀ ਉਹ ਸਟੇਟ, ਕਿੱਥੇ ਸੀ ਉਹ ਸਭ ਕੁਛ? ਤੁਸੀਂ ਆਪਣੇ ਵਿਚਾਰ ਜ਼ਰੂਰ ਇਹਦੇ 'ਤੇ, ਕਿਉਂਕਿ ਇਹ ਮੈਂ ਕਿਉਂਕਿ ਅੱਜ ਲੱਕੀਲੀ ਤੁਹਾਡਾ ਤੁਹਾਡੇ ਨਾਲ ਗੱਲਬਾਤ ਵੀ ਆ ਅਤੇ ਤੁਹਾਡੀ ਸੋਚ ਵੀ ਚਾਹਵਾਂਗੀ, ਅਤੇ ਉਹਨੂੰ ਮੈਂ ਆਪਣੇ ਇਸ ਪਲੇਟਫਾਰਮ 'ਤੇ ਬੜੀ ਬਹੁਤ ਤਕਲੀਫ ਦੇ ਨਾਲ
ਬਹੁਤ ਬੁਰੀ ਤਰ੍ਹਾਂ ਪ੍ਰੋਟੈਸਟ ਵੀ ਕਰ ਰਹੀਆਂ। ਸਰ ਤੁਸੀਂ ਕੀ ਕਹੋਗੇ? ਦੇਖੋ ਜੀ, ਮੇਰੀ ਤੇ ਲਾਈਫ ਲੌਂਗ ਕਮਿਟਮੈਂਟ ਹੈਗੀ ਹੈ ਵਿਮੈਨਸ ਰਾਈਟਸ ਦੇ ਉੱਤੇ ਵੀ, ਔਰ ਇੱਕ ਜਿਹੜਾ ਸਾਡਾ ਪੈਟਰੀਆਰਕਲ ਸਿਸਟਮ ਹੈ, ਕਿਦਰਸ਼ਾਹੀ ਨਿਜ਼ਾਮ ਜਿਹੜਾ ਹੈ ਉਹਦੇ ਖਿਲਾਫ, ਔਰ ਮੇਰਾ ਮੈਜੋਰਿਟੀ ਜਿਹੜਾ ਮੇਰਾ ਕੰਮ ਹੈ, ਮੇਰੇ ਪਲੇਸ ਨੇ, ਚਾਹੇ ਭਾਵੇਂ ਉਹ ਥੀਏਟਰ ਹੋਏ ਭਾਵੇਂ ਟੈਲੀਵਿਜ਼ਨ ਹੋਏ, ਉਹ ਇਹਨਾਂ ਇਸ਼ੂਜ਼ ਨੂੰ ਐਡਰੈਸ ਕਰਦੇ ਨੇ। ਔਰ ਲੋਕ ਕਹਿੰਦੇ ਕਿ ਤੁਸੀਂ ਓਵਰਡੂ ਕਰ ਰਹੇ ਹੋ, ਐਡਾ ਸੀਰੀਅਸ ਇਸ਼ੂ ਨਹੀਂ, ਲੇਕਿਨ ਹੈ ਬਿਲਕੁਲ ਮੇਰਾ। ਬਲਕਿ ਜਿਹੜਾ ਮੇਰੀ ਪਹਿਲੀ ਕਲੈਕਸ਼ਨ ਆਫ ਪਲੇਸ ਸੀ, ਉਹਦਾ ਟਾਈਟਲ ਹੀ ਸੀ ਕਸਮਾਂ ਖਾਣੀਆਂ, ਜਿਹਦੇ ਵਿੱਚ ਪੰਜਾਬੀ ਪਲੇਸ ਔਨ ਵਿਮੈਨ ਇਸ਼ੂਜ ਹੈ ਸੀ। ਅਤੇ ਅਸਲ ਵਿੱਚ ਗੱਲ ਹੈ ਵੀ ਕਿ ਅਸੀਂ ਉਹਨੂੰ ਰਿਐਲਿਟੀ ਨੂੰ ਡਿਨਾਈ ਕਰਨ ਦੀ ਕੋਸ਼ਿਸ਼ ਕਰਦੀ ਸਾਡੀ ਇਸਟੈਬਲਿਸ਼ਮੈਂਟ ਔਰ ਈਵਨ ਸਾਡਾ ਮੀਡੀਆ ਜਿਹੜਾ, ਚੁਨਾਚੇ ਉਹ ਮੁਸਲਸਲ ਕਹਿੰਦੇ ਨੇ ਜੀ ਕਿ ਨਹੀਂ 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 ਸਾਡਾ ਤਾਂ ਬੜੀਆਂ ਆਲਾ ਵੈਲਿਊਜ ਨੇ, ਔਰ ਇਸਲਾਮ ਵਿੱਚ ਤੇ ਸਾਰਾ ਕੁਛ ਪ੍ਰੋਟੈਕਸ਼ਨ ਹੈ, ਸਭ ਰਾਈਟਸ ਦਿੱਤੇ ਗਏ ਨੇ, ਔਰ ਜਿਹੜਾ ਕੋਈ ਵਾਕਿਆਤ ਹੁੰਦੇ ਨੇ ਉਹਨਾਂ ਨੂੰ ਉਹ ਬਸ ਥੋੜ੍ਹੀ ਦੇਰ ਲਈ ਇੱਕ ਟੈਂਪਰੇਰੀਲੀ ਉਹਦੇ 'ਤੇ ਹੋਰਰ ਦਾ ਇਜ਼ਹਾਰ ਕਰਕੇ ਫਿਰ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਦੇ, ਫਿਰ ਵਿਕਟਮ ਬਲੇਮਿੰਗ ਸ਼ੁਰੂ ਹੋ ਗਿਆ, ਲੜਕੀ ਦਾ ਸਿਰ ਕੱਟ ਕੇ ਰੱਖ ਦਿੱਤਾ। ਤੇ ਉਹਦੇ ਬਾਰੇ 'ਚ ਵੀ ਲੋਕ ਕਹਿੰਦੇ ਨੇ ਜੀ ਉਹ ਗਈ ਕਿਉਂ ਸੀ, ਉਹਨੇ ਆਪਣੇ ਪੇਰੈਂਟਸ ਨੂੰ ਕਿਉਂ ਨਹੀਂ ਦੱਸਿਆ। ਫਿਰ ਕਦੀ ਕਹਿੰਦੇ ਨੇ ਜੀ ਸਾਡੇ ਮਾਸ਼ਾਅੱਲਾ ਸਾਡੇ ਲੀਡਰ ਕਹਿੰਦੇ ਨੇ ਕਿ ਜੇ ਉਹ ਕੱਪੜੇ ਇਹੋ ਜਿਹੇ ਪਾ ਕੇ ਜਾਂਦੇ ਹੋ ਲੋਕਾਂ ਨੂੰ ਤੁਸੀਂ ਪ੍ਰੋਵੋਕ ਕਰਦੇ ਹੋ, ਤੇ ਮਤਲਬ ਐਸੀ ਇੱਕ ਮਜ਼ਾਕਾ ਖੇਜ਼ ਗੱਲ ਕੀਤੀ ਗਈ ਕਿ ਉਹ ਜੋ ਜੇ ਤੁਸੀਂ ਐਸੇ ਕੱਪੜੇ ਪਹਿਨ ਕੇ ਜਾਂਦੇ ਹੋ ਜਿਹਦੇ ਨਾਲ ਮਰਦਾਂ ਨੂੰ ਕੋਈ ਮਤਲਬ ਅਰਾਊਜ਼ਲ ਹੁੰਦੀ ਹੈ, ਤੇ ਜੇ ਉਹ ਨਹੀਂ ਰਿਐਕਟ ਕਰਨਗੇ ਤਾਂ ਰੋਬੋਟਸ ਹੋਣਗੇ। ਯਾਨੀ ਇਸ ਤਰ੍ਹਾਂ ਦੀਆਂ ਜਿਹੜੀਆਂ ਇੱਕ ਸਿੱਕ ਜਸਟੀਫਿਕੇਸ਼ਨ ਦਿੱਤੀਆਂ ਜਾਂਦੀਆਂ ਨੇ। ਫਿਰ ਔਰਤ ਮਾਰਚ ਦੇ ਉੱਤੇ ਜਿਸ ਤਰ੍ਹਾਂ ਸਾਡਾ ਮੀਡੀਆ ਇੱਕ ਡੰਡਾ ਲੈ ਕੇ ਪਿੱਛੇ ਪੈ ਗਿਆ ਪਿਛਲੇ ਇੱਕ ਦੋ ਸਾਲਾਂ ਤੋਂ ਕਿ ਜੀ ਔਰਤ ਮਾਰਚ ਵਾਲੀਆਂ ਕੀ ਜਾਂਦੀਆਂ ਨੇ, ਇਹ ਸੜਕਾਂ ਤੇ ਆ ਕੇ ਨੱਚਦੀਆਂ ਨੇ, ਆ ਕੇ ਨਾਰੇ ਲਾਉਂਦੀਆਂ ਨੇ, ਉਹ ਇੰਜ ਲੱਗਦਾ ਸੀ ਜਿਸ ਤਰ੍ਹਾਂ ਪਤਾ ਨਹੀਂ ਕੀ ਉਹਨਾਂ ਦੀ ਇੱਕ ਕੋਈ ਬੜੇ ਨਾਜ਼ੁਕ ਜਿਹੜਾ ਹਿੱਸਾ ਹੈ ਜਿਸਮ ਦਾ ਉੱਥੇ ਕੋਈ ਸੱਟ ਪਈ ਹੈ, ਕਿ ਉਹ ਨਹੀਂ ਅਸੀਂ ਉਹਨੂੰ ਐਡਮਿਟ ਨਹੀਂ ਕਰਨਾ। ਅਨਫੇਅਰ ਸਿਸਟਮ ਹੈ ਜਿਹਦੇ 'ਚ ਜੈਂਡਰ ਡਿਸਕ੍ਰਿਮੀਨੇਸ਼ਨ ਹੈ, ਜਿਹਦੇ 'ਚ ਮੇਲ ਡੋਮੀਨੇਸ਼ਨ ਹੈ, ਔਰ ਉਹ ਅਸੀਂ ਜ਼ਮਾਨੇ ਦੇ ਖਿਲਾਫ ਵੀ ਜਾ ਰਹੇ ਹਾਂ ਔਰ ਇਨਸਾਨੀਅਤ ਦੇ ਖਿਲਾਫ ਵੀ ਜਾ ਰਹੇ ਹਾਂ। ਅਤੇ ਮੇਨ ਚੀਜ਼ ਤਾਂ ਮੇਰਾ ਖਿਆਲ ਇਹ ਹੈ ਕਿ ਅਸੀਂ ਉਹਨੂੰ ਐਡਮਿਟ ਨਹੀਂ ਕਰ ਰਹੇ, ਐਡਮਿਟ ਕਰਾਂਗੇ ਤੇ ਫਿਰ ਉਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਉੱਤੋਂ ਉੱਤੋਂ ਅਸੀਂ ਕਰਦੇ ਰਹਿੰਦੇ, ਇੱਕ ਲਾਅ ਪਾਸ ਕਰ ਦਿੱਤਾ ਜਾਂ ਕੰਸਰਨ ਦਾ ਇਜ਼ਹਾਰ ਕਰ ਦਿੱਤਾ, ਨੋਟਿਸ ਲੈ ਲਿਆ, ਜੱਜ ਸਾਹਿਬ ਨੇ ਨੋਟਿਸ ਲੈ ਲਿਆ, ਵਜ਼ੀਰ ਆਲਾ ਨੇ ਨੋਟਿਸ ਲੈ ਲਿਆ, ਔਰ ਅਵਾਮੀ ਨੇ ਵਗੈਰਾ ਵਗੈਰਾ। ਤੇ ਲੇਕਿਨ ਪਹਿਲੀ ਗੱਲ ਤੇ ਹੈ ਬ੍ਰੇਕ ਦੀ ਜ਼ਰੂਰਤ ਹੈ ਕਿ ਤੁਸੀਂ ਮੰਨੋ ਕਿ ਇਹ ਇੱਕ ਗਲਤ ਨਿਜ਼ਰਾ ਜੇ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਨੇ ਉਹਦੇ ਕੋਲ ਨਾ ਵੈਸਟਰਨ ਵੈਲਿਊਜ਼ ਨੇ, ਕਿ ਵੈਸਟਰਨ ਵੈਲਿਊਜ਼ ਦੇ ਵੀ ਇੱਕ ਗਰਾਊਂਡ ਹੁੰਦੀ ਹੈ ਜਿਹਦੇ ਨਤੀਜੇ 'ਚ ਕੁਛ ਸਿਕਿਉਰਿਟੀਜ਼ ਹੁੰਦੀਆਂ ਨੇ ਉੱਤੇ, ਭਾਵੇਂ ਉਹ ਔਰਤਾਂ ਹੋਣ ਜਾਂ ਮਾਈਨੋਰਿਟੀਜ਼ ਹੋਣ, ਔਰ ਜਿਹੜੀਆਂ ਈਸਟਰਨ ਵੈਲਿਊਜ਼ ਸਾਡੀਆਂ ਜਿਹੜੀਆਂ ਆਪਣੀਆਂ ਇਸ ਰੈਤਲ ਦੀਆਂ ਵੈਲਿਊਜ਼ ਸੀ ਉਹਨਾਂ ਨੂੰ ਅਸੀਂ ਡਿਸਓਨ ਕਰ ਦਿੱਤਾ ਹੋਇਆ, ਤੇ ਅਸੀਂ ਖਲਾ ਵਿੱਚ ਘੁੰਮ ਰਹੇ ਹਾਂ ਜਿਹਦੇ ਵਿੱਚ ਫਿਰ ਇਸ ਕਿਸਮ ਦੀ ਸਿਕਨਿੰਗ ਕਿਸਮ ਦੀ ਐਕਟੀਵਿਟੀਜ਼ ਹੁੰਦੀਆਂ ਨੇ, ਔਰ ਉਹਦਾ ਉਹਦੇ ਖਿਲਾਫ ਜਿਹੜੇ ਇਨਕੁਆਇਰੀ ਕਰਨ ਵਾਲੇ ਨੇ ਜਾਂ ਉਹਦਾ ਰਸਤਾ ਰੋਕਣ ਵਾਲੇ, ਉਹ ਵੀ ਉਸੇ ਗੰਦ ਦਾ ਹਿੱਸਾ ਹੁੰਦੇ। ਜਿਹੜਾ ਸਾ ਮੋਟਰਵੇ ਦੇ ਇੱਕ ਇੰਸੀਡੈਂਟ ਹੋਇਆ ਸੀ ਕਿ ਉੱਥੇ ਇੱਕ ਖਾਤੂਨ ਨੂੰ, ਬਲਕਿ ਵਿਚਾਰੀ ਬਾਹਰੋਂ ਹੀ ਆਈ ਸੀ ਬੱਚਿਆਂ ਦੇ ਨਾਲ, ਐਂਡ ਸ਼ੀ ਵਾਜ਼ ਗੈਂਗ ਰੇਪ ਰਾਈਟ ਔਨ ਦਾ ਮੋਟਰਵੇ, ਔਰ ਉਹਦਾ ਸਭ ਤੋਂ ਪਹਿਲੇ ਜਿਹੜਾ ਪੁਲਿਸ ਦਾ ਜਿਹੜਾ ਇੰਚਾਰਜ ਸੀ ਉਹਨੇ ਕਿਹਾ ਜੀ ਕਿ ਉਹ ਰਾਤ ਦੇ ਵੇਲੇ ਟਰੈਵਲ ਕਿਉਂ ਕਰ ਰਹੀ ਸੀ ਇਕੱਲੀ। ਤੇ ਇਹ ਜਿਹੜੀ ਸਾਡੇ ਲਾਅ ਇਨਫੋਰਸਰਸ ਨੇ ਉਹਨਾਂ ਦੀ, ਔਰ ਸਾਡੇ ਜਿਹੜੇ ਪੋਲੀਟੀਕਲ ਇਨਫੋਰਸਰਸ ਨੇ ਉਹਨਾਂ ਦੀ ਆਪਣੀ ਸੋਚ ਜਿਹੜੀ ਹੈ ਉਹ ਇੱਕ ਨਿਹਾਇਤ ਹੀ ਬੇਹੂਦਾ ਸੋਚ ਹੈ, ਔਰ ਉਹਦੀ ਜੇ ਤੁਸੀਂ ਬਿਲਕੁਲ ਜੜੋਂ ਨਹੀਂ ਪੁੱਟੋਗੇ ਤੇ ਫਿਰ ਜੁਰਮ ਹੋਏਗਾ ਉਹ ਦਿਖਾਉਣ ਦੇ ਲਈ, ਉਹਦੇ ਤੇ ਕੋਈ ਐਕਸ਼ਨ ਹੋ ਜਾਏਗਾ, ਉਹਦੇ ਬਾਅਦ ਫਿਰ ਗੱਲ ਉੱਥੇ ਦੀ ਉੱਥੇ ਰਹਿ ਜਾਏਗੀ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅੱਛਾ ਆਈਏ ਅਸੀਂ, ਕਿਉਂਕਿ ਇਹ ਬੜਾ ਇੰਪੋਰਟੈਂਟ ਗੱਲ ਸੀ ਔਰ ਤੁਹਾਡੇ ਨਾਲ ਇਹ ਗੱਲ ਕਰਨੀ ਬੜੀ ਜ਼ਰੂਰੀ ਸੀ, ਤੁਹਾਡੀ ਰਾਏ ਲੈਣੀ ਵੀ। ਅੱਛਾ ਕਮਿੰਗ ਬੈਕ ਟੂ ਤੁਹਾਡੇ, ਅਸੀਂ ਅਗਰ ਆਈਏ ਉਸ ਪਾਸੇ ਕਿ ਅੱਜ ਅਸੀਂ ਗੱਲ ਕਰੀਏ ਅਗਰ ਮੰਟੋ ਦੀ, ਤੇ ਮੰਟੋ ਤੁਸੀਂ ਡਰਾਮਾ ਵੀ ਬਣਿਆ, ਉਹਦੇ ਬਾਅਦ ਉਹਦੀ ਫਿਲਮ ਵੀ ਬਣੀ। ਇੱਕ ਚੀਜ਼ ਜਿਹੜੀ ਸਾਡੇ ਕੋਲੋਂ ਲੋਕਾਂ ਨੇ ਪੁੱਛਿਆ ਉਹ ਜੀ ਤੁਹਾਡਾ ਪੋਸਟਰ ਲਾਇਆ ਸੀ ਤੇ ਲੋਕਾਂ ਨੇ ਤੇ ਸਵਾਲ ਕਰ ਕਰਕੇ ਮੈਨੂੰ ਕਿ ਇਹ ਸਵਾਲ ਪੁੱਛਣਾ, ਇਹ ਸਵਾਲ ਪੁੱਛਣਾ,
एक दो चार लोगों का यह सवाल है अपने पंजाबी सेवक ही ने, तो उन्होंने कहा कि शाहिद साहब को जरूर पूछना कि मंटो जरा सी उते पंजाबी सी और पंजाबी बोलता सी, लिखता उर्दू च सी, ते तुसी जिहड़ा ओ उहदे बारे तुहाडे की गल है कि बई तुहाडे अपने की विचार के सारी उम्र पंजाबी बोलता रहा, लेकिन तुसी उहदे कोलों एक कैरेक्टर दी रियलिस्टिक ओ पिक्चर नहीं आंदी जदों कि ओ एक शुस्ता उर्दू बोलिया लेकिन उंजो जिंदगी दे विच एक पंजाबी आम पंजाबी बोलण वाला बंदा सी, तुसी इहदे बारे की कहोगे? देखो जी, ओ तुसी हिस्ट्री दे उत्ते बेस करके हिस्टोरिकल कैरेक्टर्स दे बारे च कोई कहानी या कोई नाटक लिखते हो, वो तुसी उहदे ते अपनी जिहड़ी कंटेंपरेरी या अपने परसनल जिहड़े तुहाडे विचार ने उस इंपोज नहीं कर सकते, तुहानू उस कैरेक्टर नू उहदे अपने कॉन्टेक्सट च, हिस्टोरिकल कॉन्टेक्सट च, कल्चरल सोशल कॉन्टेक्सट च देखना पैंदा है। ते मंटो जिहड़ा है वो ही वॉज मच लार्जर दैन पंजाब, इंटरनेशनल लेवल का राइटर सी, फिर वो एक यूनाइटेड इंडिया दे विच उन्हें अखां खोलिया, उत्थे रेडियो ऑल इंडिया रेडियो या बॉम्बे की जिहड़ी फिल्म इंडस्ट्री है उहदे विच उन्हें काम करना शुरू किया, और उहदा एक यानी उठान सी जिहदे विच के वो उर्दू नूं चूज किया, उस जमाने च उर्दू दे विच भी लिखना और लखां मतलब लोकां तक पहुंचना अपनी गल पहुंचाना जिहड़ा दैट वाज अ मेजर फैक्टर, लेकिन असल चीज है कि उहदी एसेंस जिहड़ी है जिहड़ी उहदी रूह सी वो एक उहदे च तुहानूं पंजाब दी खुशबू आउंदी है, उहदे च तुहानूं लाहौर दी खुशबू आउंदी है। चुनाचे पार्टीशन दे उत्ते जिहड़ा दुख उहनूं होया और जिहड़ा किस तरह उहने वो कैप्चर किया और उहनूं महसूस किया उस सारे तजर्बे नूं ਉਹ ਸ਼ਾਇਦ ਕਿਸੇ ਹੋਰ ਰਾਈਟਰ ਨੇ ਨਹੀਂ ਕੀਤਾ, ਭਾਵੇਂ ਉਹ ਪੰਜਾਬੀ ਦੇ ਲਿਖਾਰੀ ਹੋਣ ਤੇ ਭਾਵੇਂ ਉਹ ਹਿੰਦੀ ਦੇ ਹੋਣ ਜਾਂ ਉਰਦੂ ਦੇ ਹੋਣ। ਸੋ ਅਸੈਂਸ਼ੀਅਲ ਜਿਹੜਾ ਉਹਦਾ ਰੋਲ ਸੀ ਐਜ਼ ਏ ਪੰਜਾਬੀ ਰਾਈਟਰ ਸਾਨੂੰ ਉਹ ਦੇਖਣਾ ਚਾਹੀਦਾ, ਔਰ ਜਿਹੜਾ ਇੱਕ ਲਿਟਰੇਚਰ ਦੇ ਵਿੱਚ ਜਿਹੜੀ ਉਹਨੇ ਇੱਕ ਨਵੀਂ ਮੂਵਮੈਂਟ ਜਾਂ ਨਵੀਂ ਜਿਹੜਾ ਇੱਕ ਜਹਿਰ ਦਿੱਤੀ ਸਾਡੇ ਸਾਊਥ ਏਸ਼ੀਅਨ ਲਿਟਰੇਚਰ ਨੂੰ ਕਿ ਕਿਸ ਤਰ੍ਹਾਂ ਇੱਕ ਹਿਊਮੈਨੀਟੇਰੀਅਨ ਪੁਆਇੰਟ ਆਫ ਵਿਊ ਦੇ ਨਾਲ ਤੁਸੀਂ ਬੋਲਡ ਇਸ਼ੂਜ਼ ਨੂੰ ਕਿਸ ਤਰ੍ਹਾਂ ਐਡਰੈਸ ਕਰਦੇ ਹੋ ਔਰ ਕਿਸ ਤਰ੍ਹਾਂ ਲੋਕਾਂ ਨੂੰ ਸਟੀਰੀਓਟਾਈਪਸ ਜਿਹੜੇ ਨੇ ਉਹਨਾਂ ਨੂੰ ਤੋੜਦੇ ਹੋ, ਲੋਕਾਂ ਨੂੰ ਸੋਚਣ 'ਤੇ ਮਜਬੂਰ ਕਰਦੇ ਹੋ, ਔਰ ਸਪੈਸ਼ਲੀ ਜਿਹੜਾ ਬੋਲਡ ਇਸ਼ੂਜ਼ ਨੇ ਜਾਂ ਸੈਕਸ ਰਿਲੇਟਿਡ ਇਸ਼ੂਜ਼ ਨੇ ਜਾਂ ਡਾਊਨ ਟ੍ਰੋਡਨ ਦੇ ਨਾਲ ਜਿਹੜੇ ਰਿਲੇਟਿਡ ਇਸ਼ੂਜ਼ ਨੇ ਜਿਨ੍ਹਾਂ ਨੂੰ ਸਮਝਿਆ ਜਾਂਦਾ ਸੀ ਕਿ ਇਹ ਇੱਕ ਨੋ ਗੋ ਏਰੀਆਜ਼ ਨੇ, ਇੱਥੇ ਕੋਈ ਡੀਸੈਂਟ ਮੇਨ ਸਟ੍ਰੀਮ ਰਾਈਟਿੰਗ ਨਹੀਂ ਹੋ ਸਕਦੀ, ਸਿਰਫ ਅੰਡਰ ਦਾ ਕਾਊਂਟਰ ਇੱਕ ਪੋਰਨੋਗ੍ਰਾਫਿਕ ਰਾਈਟਿੰਗ ਹੋ ਸਕਦੀ ਹੈ। ਸੋ ਉਹ ਉਹਨੇ ਸਾਰੇ ਬੁੱਤ ਤੋੜੇ ਨੇ ਔਰ ਉਹਦੇ ਨਤੀਜੇ 'ਚ ਉਹਨੇ ਇੱਕ ਐਸੀ ਆਪਣੀ ਵਿਰਸਾ ਛੱਡਿਆ ਜਿਹੜਾ ਸਾਨੂੰ ਸਾਰਿਆਂ ਨੂੰ ਉਹਦੇ ਬਾਅਦ ਇੰਸਪਾਇਰ ਕਰ ਰਿਹਾ। ਸੋ ਮੈਂ ਖਿਆਲ ਜ਼ੁਬਾਨ 'ਤੇ ਇੱਕ ਰਸਤਾ ਹੁੰਦਾ ਹੈ ਬੰਦੇ ਤੱਕ ਪਹੁੰਚਣ ਦਾ, ਸੋ ਦੈਟ ਸ਼ੁੱਡ ਨੋਟ ਬੀ ਬਲੋਕ, ਯਾਨੀ ਉਹ ਰਸਤਾ ਖੋਲਦਾ ਰਸਤਾ ਬੰਦ ਨਹੀਂ ਕਰਦਾ। ਸੋ ਦੈਟ ਇਜ਼ ਅ ਸੈਕੰਡਰੀ ਥਿੰਗ, ਫੈਜ਼ ਜਿਹੜਾ ਉਹਨੇ ਜ਼ਿਆਦਾ ਉਰਦੂ 'ਚ ਕਿਉਂ ਲਿਖਿਆ ਜਾਂ ਇਕਬਾਲ ਨੇ ਪੰਜਾਬੀ 'ਚ ਕਿਉਂ ਨਹੀਂ ਲਿਖਿਆ ਜਾਂ ਮੰਟੋ ਨੇ ਪੰਜਾਬੀ 'ਚ ਕਿਉਂ ਨਹੀਂ ਲਿਖਿਆ, ਉਹ ਜਿਹੜਾ ਲਿਖਿਆ ਕੀ ਹੈ ਉਹਨੇ ਔਰ ਉਹ ਕਿਉਂ ਲਿਖਿਆ, ਉਹਦਾ ਕੀ ਇੰਪੈਕਟ ਹੋਇਆ, ਦੈਟ ਇਜ਼ ਮੋਰ ਇੰਪੋਰਟੈਂਟ। ਬਿਲਕੁਲ ਠੀਕ। ਅੱਛਾ ਜੀ, ਇਸੇ ਤਰ੍ਹਾਂ ਇੱਕ ਸਵਾਲ ਹੋਰ ਪੁੱਛਿਆ ਗਿਆ ਸਾਡੇ ਹੀ ਆਡੀਅੰਸ ਦੇ ਵਿੱਚੋਂ। ਉਹਨਾਂ ਨੇ ਕਿਹਾ ਕਿ ਜੀ ਅਲਹਮਰਾ ਵਗੈਰਾ ਅਦਾਰਾ ਸਰਕਾਰੀ ਅਦਾਰਾ ਵੈ ਔਰ ਇਹਦੇ ਵਿੱਚ ਗੰਦੀਆਂ ਜੁਗਤਾਂ ਅਤੇ ਨੰਗੇ ਨਾਚ ਦੀ ਇਜਾਜ਼ਤ ਕਿਉਂ ਦਿੱਤੀ ਜਾਂਦੀ ਹੈ, ਜਦੋਂ ਕਿ ਇਹ ਸਵਾਲ ਅਸੀਂ ਸਰਕਾਰ ਕੋਲੋਂ ਵੀ ਪੁੱਛਣਾ ਚਾਹੁੰਦੇ ਹਾਂ ਔਰ ਇਹ ਸਵਾਲ ਇਸ ਤੋਂ ਵੀ ਪੁੱਛਣਾ ਚਾਹੁੰਦੇ ਹਾਂ ਕਿਉਂਕਿ ਉਹ ਜਿਹੜਾ ਥੀਏਟਰ ਆਇਆ ਉਹਨੇ ਇੱਕ ਅਸਲ ਥੀਏਟਰ ਜਿਹੜਾ ਕਿ ਰਫੀ ਪੀਰ ਥੀਏਟਰ ਸੀ ਜਾਂ ਸ਼ਾਹਿਦ ਨਦੀਮ ਥੀਏਟਰ ਅਜੋਕਾ ਥੀਏਟਰ ਦਾ ਜਿਹੜਾ ਇੱਕ ਅਸਰ ਔਰ ਉਹਦੇ ਉੱਤੇ ਫਰਕ ਪਿਆ ਲੋਕਾਂ ਦੇ ਹਵਾਲੇ ਨਾਲ, ਕਿਉਂਕਿ ਲੋਕਾਂ ਨੇ ਉਹਨੂੰ ਜ਼ਿਆਦਾ ਫਿਰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਔਰ ਉਹ ਚੀਜ਼ ਇੱਕ ਚੱਲੀ, ਤੇ ਸਰਕਾਰੀ ਅਦਾਰਿਆਂ 'ਚ ਇੰਝ ਕਿਉਂ ਹੁੰਦਾ? ਇਹ ਵੀ ਜਨਾਬ ਤੁਹਾਡੇ ਕੋਲੋਂ ਸਵਾਲ ਕੀਤਾ, ਆਪਣੇ ਵਿਚਾਰ ਇਹਦੇ ਬਾਰੇ ਵੀ ਦੱਸੋ ਪਲੀਜ਼। ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੇਖ ਕੇ ਇਹ ਇੱਕ ਗਲਤ ਇੰਪ੍ਰੈਸ਼ਨ ਹੈ
ਕਿ ਲੋਕੀ ਬਹੁਤ ਪਸੰਦ ਕਰਦੇ ਨੇ ਜਿਹੜਾ ਲੱਚਰ ਥੀਏਟਰ ਚੱਲ ਰਿਹਾ ਦਾ ਉਹ ਤੁਸੀਂ ਜਾ ਕੇ ਦੇਖੋ ਉੱਥੇ ਤੋਂ ਇੱਕ ਖਾਸ ਕਲਾਸ ਹੈ ਖਾਸ ਕਿਸਮ ਦਾ ਤਬਕਾ ਹੈ ਕੋਈ ਦੁਕਾਨਦਾਰ ਨੇ ਕੋਈ ਛੋਟੇ ਸ਼ਹਿਰਾਂ ਦੇ ਲੋਕ ਨੇ ਫਰਸਟ੍ਰੇਟਿਡ ਨੇ ਇੱਕ ਐਸੀ ਸੁਸਾਇਟੀ 'ਚ ਰਹਿ ਰਹੇ ਨੇ ਜਿੱਥੇ ਮਿਕਸਡ ਐਕਟੀਵਿਟੀ ਕੋਈ ਨਹੀਂ ਹੁੰਦੀ ਜਿੱਥੇ ਔਰਤ ਤੁਹਾਡੇ ਲਈ ਜਾਂ ਮਾਂ ਭੈਣ ਬੀਵੀ ਹੈ ਤੇ ਜਾਂ ਇੱਕ ਦਾਸ਼ਤਾ ਜਾਂ ਇੱਕ ਤਬਾਇਫ ਹੈ ਉਹ ਇੱਕ ਨੋਰਮਲ ਇੱਕ ਰਿਲੇਸ਼ਨਸ਼ਿਪ ਜਿਹੜਾ ਹੈ ਉਹ ਤੁਹਾਨੂੰ ਸੁਸਾਇਟੀ 'ਚ ਨਜ਼ਰ ਨਹੀਂ ਆਉਂਦਾ ਤੇ ਇਹਨਾਂ ਲੋਕਾਂ ਦੇ ਵਿੱਚ ਇੱਕ ਐਸੀ ਖਾਹਿਸ਼ ਹੁੰਦੀ ਹੈ ਕਿ ਸ਼ਾਮ ਨੂੰ ਆਪਣੇ ਕੰਮ ਕਾਜ ਤੋਂ ਫਾਰਗ ਹੋ ਕੇ ਇਸ ਕਿਸਮ ਦਾ ਇੱਕ ਲੈਕਚਰ ਕਿਸਮ ਦੀ ਐਕਟੀਵਿਟੀ ਦੇਖੀਏ ਲੇਕਿਨ ਦੈਟ ਇਜ਼ ਅ ਵੈਰੀ ਸਮਾਲ ਸੈਕਸ਼ਨ ਆਫ ਆਰ ਸੁਸਾਇਟੀ ਔਰ ਇੱਕ ਖਾਸ ਕਿਸਮ ਦਾ ਸੈਕਸ਼ਨ ਹੈ ਜਿਹਨੂੰ ਕਿ ਉਹਨਾਂ ਦੇ ਆਪਣੇ ਘਰ ਵਾਲੇ ਵੀ ਪਸੰਦ ਨਹੀਂ ਕਰਦੇ ਔਰ ਉਹਨਾਂ ਤੋਂ ਵੀ ਛੁਪ ਛੁਪਾ ਕੇ ਕਰਦੇ ਨੇ ਇੱਕ ਤੇ ਇਹ ਗੱਲ ਹੈ ਲੇਕਿਨ ਦੂਸਰੀ ਤਰਫ਼ ਇਹ ਵੀ ਹੈ ਕਿ ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ ਯਾਨੀ ਖਾਸ ਤਬਕੇ ਨੂੰ ਜੇ ਉਹਦੀ ਮਾਰਕੀਟ ਦੇ ਵਿੱਚ ਡਿਮਾਂਡ ਹੈ ਤੇ ਉਹ ਰਸਤਾ ਕੋਈ ਨਾ ਕੋਈ ਢੂੰਡ ਲੈਂਦੇ ਨੇ ਪਹਿਲੇ ਉਹ ਹੀਰਾ ਮੰਡੀ ਹੁੰਦੀ ਸੀ ਇੱਕ ਜਗ੍ਹਾ ਤੇ ਹੁੰਦੀ ਸੀ ਉਹ ਲੋਕ ਉੱਥੇ ਜਾ ਕੇ ਮੁਜਰਾ ਦੇਖ ਲੈਂਦੇ ਸੀ ਜਾਂ ਬਾਕੀ ਆਪਣੀ ਜ਼ਰੂਰਤਾਂ ਪੂਰੀਆਂ ਕਰ ਲੈਂਦੇ ਸੀ ਹੁਣ ਉੱਥੇ ਉਹਨਾਂ ਨੇ ਇਸਲਾਮ ਦੇ ਨਾਂ ਤੇ ਅਖਲਾਕ ਦੇ ਨਾਂ ਤੇ ਉਹਨੂੰ ਬੰਦ ਕੀਤਾ ਉਹ ਜਿਹੜਾ ਜ਼ਹਿਰ ਉਹ ਫਿਰ ਫੈਲ ਗਿਆ ਸ਼ਹਿਰ ਦੇ ਮੁਖਤਲਿਫ ਹਿੱਸਿਆਂ 'ਚ ਤੇ ਇਹ ਜਿਹੜੇ ਲੋਕ ਜਿਹਨਾਂ ਨੇ ਮੁਜਰਾ ਦੇਖਣ ਜਾਣਾ ਸੀ ਉਹਨਾਂ ਨੇ ਇੱਥੇ ਇੱਕ ਰਸਤਾ ਲੱਭ ਲਿਆ ਔਰ ਉਹਦੀ ਅਨਫੋਰਚੁਨੇਟਲੀ ਇਬਤਦਾ ਤੇ ਇੱਥੋਂ ਹੀ ਹੋਈ ਅਲਹਮਰਾ ਤੋਂ ਕਿਉਂਕਿ ਉਹ ਜ਼ਮਾਨੇ ਵਿੱਚ ਅਗੇਨ ਗੋਸ ਬੈਕ ਟੂ ਦ ਗ੍ਰੇਟ ਜ਼ਿਆਉਲ ਹੱਕ ਉਹ ਜ਼ਮਾਨੇ 'ਚ ਉਸ ਸੋਚ ਦੇ ਉੱਤੇ ਪਾਬੰਦੀ ਲਾਉਣਾ ਚਾਹੁੰਦੇ ਸੀ ਲੋਕਾਂ ਨੂੰ ਡਿਸਟਰੈਕਟ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਬਜਾਏ ਦੇ ਕਿ ਕੋਈ ਮੀਨਿੰਗਫੁਲ ਆਰਟਿਸਟਿਕ ਐਕਟੀਵਿਟੀ ਹੋਏ ਇਹਨਾਂ ਜਗ੍ਹਾ ਤੇ ਉਹਨਾਂ ਨੇ ਜੁਗਤ ਥੀਏਟਰ ਦੀ ਇਜਾਜ਼ਤ ਦੇ ਦਿੱਤੀ ਚੁਨਾਚੇ ਉਹ ਉੱਥੋਂ ਸ਼ੁਰੂ ਹੋਇਆ ਉਹਦੇ ਬਾਅਦ ਉਹ ਫਿਰ ਫੈਲਦਾ ਗਿਆ ਔਰ ਦੂਜੇ ਪ੍ਰਾਈਵੇਟ ਹਾਲਾਂ 'ਚ ਵੀ ਚਲਾ ਗਿਆ ਔਰ ਦੂਜੇ ਸ਼ਹਿਰਾਂ 'ਚ ਵੀ ਚਲਾ ਗਿਆ ਹੁਣ ਅੱਜ ਉਹ ਦੇ ਆਰ ਨੋਟ ਡਿਪੈਂਡੈਂਟ ਔਨ ਅਲਹਮਰਾ ਹੈ ਸੱਚ ਉਹ ਅਲਹਮਰਾ ਦਾ ਨਾਂ ਤੇ ਹੋ ਗਿਆ ਕਿਉਂਕਿ ਅਲਹਮਰਾ ਹੈ ਵੀ ਬਿਲਕੁਲ ਸੈਂਟਰਲ ਪਲੇਸ ਤੇ ਉਹਦੇ ਬਾਅਦ ਉਹਨਾਂ ਦੇ ਬਦਸੂਰਤ ਦੇ ਪੋਸਟਰ ਵੀ ਲੱਗੇ ਹੁੰਦੇ ਨੇ ਤੇ ਹੁਣ ਕੁਛ ਅਰਸੇ ਤੋਂ ਉਹਦੇ ਖਿਲਾਫ਼ ਵੀ ਮੂਵਮੈਂਟ ਹੋ ਰਹੀ ਹੈ ਔਰ ਕੋਵਿਡ ਦੀ ਵਜ੍ਹਾ ਨਾਲ ਤਾਂ ਖੈਰ ਵੈਸੇ ਵੀ ਬੰਦ ਹੈ ਲੇਕਿਨ ਕਈ ਦਫ਼ਾ ਕੋਸ਼ਿਸ਼ ਹੋਈ ਹੈ ਕਿ ਉੱਥੇ ਇਹ ਜਿਹੜਾ ਜੁਗਤ ਥੀਏਟਰ ਜਾਂ ਜਿਹੜਾ ਲੱਚਰ ਥੀਏਟਰ ਹੈ ਇਹਨੂੰ ਬੰਦ ਕੀਤਾ ਜਾਏ ਲੇਕਿਨ ਖੁਦ ਆਪਣਾ ਮਾਫੀਆ ਜਿਹੜਾ ਹੈ ਨਾ ਕਲਚਰਲ ਮਾਫੀਆ ਜਿਹਦੇ ਵਿੱਚ ਸਰਕਾਰੀ ਲੋਕ ਵੀ ਸ਼ਾਮਿਲ ਨੇ ਜਿਹਦੇ ਵਿੱਚ ਸ਼ੋਰ ਬਾਰਸੂਖ ਲੋਕ ਵੀ ਸ਼ਾਮਿਲ ਨੇ ਉਹਨੂੰ ਹੋਣ ਨਹੀਂ ਦਿੰਦੇ ਚੁਣਾਚੇ ਮਹੀਨਾ ਦੋ ਮਹੀਨੇ ਬੰਦ ਹੁੰਦਾ ਉਹਦੇ ਬਾਅਦ ਹੌਲੀ ਹੌਲੀ ਦੁਬਾਰਾ ਸ਼ੁਰੂ ਕਰ ਦਿੰਦੇ ਅੱਛਾ ਉਹ ਇਸ ਹੱਦ ਤੱਕ ਇਹ ਕਿ ਸਾਡਾ ਕੋਈ ਪਲੇ ਹੁੰਦਾ ਤੇ ਅਸੀਂ ਕਹਿੰਦੇ ਹਾਂ ਕਿ ਵੀ ਸਾਡੇ ਪਲੇ ਇੱਕ ਹਫ਼ਤਾ ਡਰਾਮਾ ਚੱਲਣਾ ਜਾਂ ਫੈਸਟੀਵਲ ਚੱਲਣਾ ਉਸ ਦੌਰਾਨ ਅਸੀਂ ਨਹੀਂ ਚਾਹੁੰਦੇ ਕੋਈ ਐਸੀ ਐਕਟੀਵਿਟੀ ਨਾ ਬਾਹਰ ਕੋਈ ਪੋਸਟਰ ਲੱਗੇ ਹੋਣ ਨਾ ਸਾਡੇ ਹਾਲ ਦੇ ਬਾਹਰ ਉਹ ਕਹਿੰਦੇ ਨੇ ਕਿ ਠੀਕ ਹੈ ਤੇ ਉਹ ਸਾਡਾ ਡਰਾਮਾ ਖਤਮ ਹੁੰਦਾ 11 ਵਜੇ ਉਹ ਬਾਹਰ ਅਸੀਂ ਨਿਕਲਦੇ ਹਾਂ ਤੇ ਉਹ ਇੰਤਜ਼ਾਰੇ 'ਚ ਜੁਗਤ ਥੀਏਟਰ ਦੀ ਟੀਮ ਖੜੀ ਹੁੰਦੀ ਹੈ ਇਹ ਕੀ ਹੈ ਜੀ ਉਹਨਾਂ ਨੇ 8 ਵਜੇ 9 ਵਜੇ ਦੀ ਬਜਾਏ ਉਹਨਾਂ ਨੇ ਕਿਹਾ ਜੀ ਅੱਛਾ ਇਹਨਾਂ ਦਾ ਕੰਮ 11 ਵਜੇ ਖਤਮ ਹੁੰਦਾ ਅਸੀਂ 11:30 ਵਜੇ ਸ਼ੁਰੂ ਕਰ ਦਿਆਂਗੇ ਉਹ ਇਸ ਤਰ੍ਹਾਂ ਰਾਤ ਦੀ ਖਾਮੋਸ਼ੀ ਦੇ ਵਿੱਚ ਉਹ 11:30 ਵਜੇ ਆਪਣਾ ਕੰਮ ਸ਼ੁਰੂ ਕਰ ਦਿੰਦੇ ਨੇ ਔਰ ਉੱਥੇ ਉਹਨਾਂ ਦੇ ਜਿਹੜੇ ਕਲਾਇੰਟਸ ਨੇ ਜਾਂ ਜਿਹੜੇ ਉਹਨਾਂ ਦੇ ਆਡੀਅੰਸ ਨੇ ਉਹ ਵੀ ਬਾਹਰ ਮਾਲ ਰੋਡ ਤੇ ਖੜੇ ਹੁੰਦੇ ਨੇ ਕਿ ਅੱਛਾ ਹੈ ਅਜੋਕਾ ਵਾਲੇ ਨਿਕਲਣ ਅਸੀਂ ਆਪਣਾ ਕੰਮ ਕਰੀਏ ਸੋ ਇਹਦੇ ਵਿੱਚ ਗਵਰਨਮੈਂਟ ਜਿਹੜੇ ਫੰਕਸ਼ਨਰੀਜ਼ ਨੇ ਉਹਨਾਂ ਦੀ ਵੀ ਕਮਿਟਮੈਂਟ ਜ਼ਰੂਰੀ ਹੈ ਔਰ ਉਹਨਾਂ ਨੂੰ ਇਨਫੋਰਸ ਕਰਨਾ ਜ਼ਰੂਰੀ ਹੈ ਲੇਕਿਨ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਉਹ ਤੁਸੀਂ ਚੰਗੇ ਭਲੇ 3 ਹਾਲ ਅਲਹਮਰਾ ਦੇ ਬਣਾਏ ਨੇ ਬਲਕਿ ਗਦਾਫੀ ਸਟੇਡੀਅਮ ਦੇ ਵਿੱਚ ਵੀ ਇੱਕ ਹਾਲ ਤੇ 4 ਹੋ ਗਏ ਉੱਥੇ ਤੁਸੀਂ ਇਹਨੂੰ ਬੰਦ ਕਰੋਗੇ ਤੇ ਦਿਖਾਓਗੇ ਕੋਈ ਐਸੀ ਤੁਹਾਡੇ ਕੋਲ ਐਸੇ ਗਰੁੱਪਸ ਜਾਂ ਐਸੇ ਪ੍ਰੋਡਿਊਸਰਸ ਹੈ ਨੇ ਜਿਹੜਾ ਪੇਸ਼ ਕਰ ਸਕਣ ਅੱਛੀ ਐਂਟਰਟੇਨਮੈਂਟ ਇੱਕ ਤਾਂ ਹੁੰਦਾ ਨਾ ਕਿ ਤੁਸੀਂ ਪ੍ਰੋਪੇਗੰਡਾ ਦਾ ਕੋਈ ਪਲੇ ਬਣਾ ਦਿਓ ਤੇ ਇੱਕ ਹੈਗਾ ਜੋ ਸਕੂਲ ਦਾ ਕੋਈ ਫੰਕਸ਼ਨ ਕਰਾ ਦਿੱਤਾ ਲੇਕਿਨ ਸ਼ਾਮ ਨੂੰ ਰੈਗੂਲਰ ਜਿਹੜੀ ਐਂਟਰਟੇਨਮੈਂਟ ਹੁੰਦੀ ਹੈ ਕਿਸੇ ਥੀਏਟਰ ਹਾਲ ਦੇ ਵਿੱਚ ਉਹਦੇ ਲਈ ਜ਼ਰੂਰੀ ਹੈ ਕਿ ਕਲਚਰਲੀ ਵੀ ਉਹ ਅੱਛੀ ਲੈਵਲ ਹੋਏ ਲੇਕਿਨ ਸਾਥ ਸਾਥ ਉਹਦਾ ਐਂਟਰਟੇਨਮੈਂਟ ਲੈਵਲ ਹੋਏ ਤਾਂ ਕਿ ਲੋਕ ਆ ਕੇ ਦੇਖ ਸਕਣ ਔਰ ਲੋਕਾਂ ਦਾ ਟਰੱਸਟ ਬਣੇ ਕਿ ਅੱਛਾ ਜੀ ਇੱਥੇ ਜਾਵਾਂਗੇ ਤੇ ਸਾਨੂੰ ਅੱਛੀ ਇੱਕ ਐਂਟਰਟੇਨਮੈਂਟ ਮਿਲੇਗੀ ਲੱਚਰ ਐਂਟਰਟੇਨਮੈਂਟ ਨਹੀਂ ਮਿਲੇਗੀ ਤੇ ਬੋਰਿੰਗ ਐਂਟਰਟੇਨਮੈਂਟ ਵੀ ਨਹੀਂ ਮਿਲੇਗੀ ਅਨਫੋਰਚੁਨੇਟਲੀ ਉਹ ਸਾਡੇ ਕੋਲ ਉਹਨੇ ਗਰੁੱਪਸ ਹੀ ਨਹੀਂ ਜਿਹੜੇ ਉਹਨੂੰ ਭਰ ਸਕਣ ਰੋਜ਼ਾਨਾ ਦੀ ਬੇਸਿਸ ਤੇ ਕਿ ਜੀ 6 ਡੇਜ਼ ਅ ਵੀਕ
ਤੁਸੀਂ ਇਹ ਕਿਆ ਅੱਛਾ ਥੀਏਟਰ ਜਿਹੜਾ ਉਹ ਪ੍ਰੋਵਾਈਡ ਕਰ ਸਕਦੇ ਹੋ। ਉਹਦੇ ਲਈ ਜ਼ਰੂਰਤ ਹੈ ਕਿ ਹਕੂਮਤ ਟ੍ਰੇਨ ਕਰੇ, ਹਕੂਮਤ ਵਰਕਸ਼ਾਪਸ ਦੇ ਫੈਸਿਲੀਟੇਟ ਕਰੇ, ਔਰ ਜਿਹੜੇ ਪੁਰਾਣੇ ਗਰੁੱਪਸ ਨੇ ਉਹਨਾਂ ਨੂੰ ਕਹਿ ਕੇ ਜੀ ਤੁਸੀਂ ਅੱਗੇ ਦੂਸਰੇ ਗਰੁੱਪਸ ਨੂੰ ਟ੍ਰੇਨ ਕਰੋ, ਤਾਂ ਕਿ ਇੱਕ ਅੱਛੀ ਲੋਕਾਂ ਨੂੰ ਪ੍ਰੋਡਕਸ਼ਨ ਜਿਹੜੀ ਹੈ ਉਹ ਪੇਸ਼ ਕਰਨ ਦੀ ਦਾ ਮੌਕਾ ਮਿਲੇ। ਔਰ ਫੈਸਿਲਿਟੀਜ਼ ਆਪਣੀਆਂ ਬਿਹਤਰ ਬਣਾਓ, ਆਪਣੀ ਲਾਈਟ ਅੱਛੀ ਬਣਾਓ, ਆਪਣੀ ਸਾਊਂਡ ਫੈਸਿਲਿਟੀਜ਼ ਅੱਛੀ ਬਣਾਓ, ਆਪਣੀ ਸੀਟਿੰਗ ਅੱਛੀ ਬਣਾਓ, ਕਿਉਂਕਿ ਜਿਹੜਾ ਲੱਚਰ ਥੀਏਟਰ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹਨਾਂ ਨੂੰ ਨਾ ਲਾਈਟਿੰਗ ਚਾਹੀਦੀ ਹੈ, ਉਹਨਾਂ ਨੂੰ ਨਾ ਸਾਊਂਡ ਚਾਹੀਦੀ ਹੈ, ਨਾ ਉਹਨਾਂ ਨੂੰ ਕੋਈ ਸੈੱਟ ਚਾਹੀਦਾ, ਨਾ ਉਹਨਾਂ ਨੂੰ ਸਟੇਜ ਦੀਆਂ ਹਾਲ ਵਿੱਚ ਚੰਗੀਆਂ ਕੁਰਸੀਆਂ ਚਾਹੀਦੀਆਂ ਨੇ। ਉਹਨਾਂ ਨੇ ਤੇ ਆਪਣਾ ਇੱਕ ਲੋ ਨੈਕ ਵਾਲਾ ਡਾਂਸ ਦੇਖਣਾ ਹੈ ਜਾਂ ਸੈਕਸਿਸਟ ਕਿਸਮ ਦੇ ਜੋਕਸ ਚਾਹੀਦੇ ਨੇ। ਲੇਕਿਨ ਜੇ ਤੁਸੀਂ ਪ੍ਰੋਪਰ ਫੈਮਿਲੀ ਐਂਟਰਟੇਨਮੈਂਟ ਕਰਦੇ ਹੋ ਸੋਸਾਇਟੀ ਦੇ ਲਈ, ਤੇ ਉਹਦੇ ਲਈ ਯੂ ਹੈਵ ਟੂ ਪ੍ਰੋਵਾਈਡ ਦੀਸ ਫੈਸਿਲਿਟੀਜ਼ ਐਂਡ ਟ੍ਰੇਨ ਨਿਊ ਗਰੁੱਪਸ। ਉਹ ਉਹਦੇ ਲਈ ਨਾ ਵਿਜ਼ਨ ਹੈ, ਨਾ ਉਹਦੇ ਲਈ ਮੋਟੀਵੇਸ਼ਨ ਹੈ, ਤੇ ਇਸ ਵਾਸਤੇ ਉਹ ਹਵਾ ਵਿੱਚ ਘੁੰਮ ਰਿਹਾ। ਲੇਕਿਨ ਆਈ ਪਰਸਨਲੀ ਥਿੰਕ ਜੁਗਤ ਥੀਏਟਰ ਬਾਰੇ ਜੇ ਕੋਈ ਇਹਨਾਂ ਨੇ ਖੇ ਖਾਣੀ ਹੈ ਜ਼ਰੂਰ ਖਾਣ, ਲੇਕਿਨ ਨਾਟ ਐਟ ਦਾ ਐਕਸਪੈਂਸ ਆਫ ਦਾ ਗਵਰਨਮੈਂਟ। ਜਿਹੜੀ ਅਲਹਮਰਾ ਔਰ ਜਿਹੜੀਆਂ ਆਰਟਸ ਕਾਉਂਸਿਲਸ ਨੇ ਉਹਦੇ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ। ਉਹ ਬੇਸ਼ੱਕ ਬੰਦ ਕਰ ਦਿਓ, ਤਾਰੇ ਲਾ ਦਿਓ, ਲੇਕਿਨ ਜੇ ਤੁਸੀਂ ਟੈਕਸ ਪੇਅਰਸ ਦੀ ਮਨੀ ਦੇ ਨਾਲ ਤੁਸੀਂ ਉਹ ਚੀਜ਼ਾਂ ਨੂੰ ਮੇਨਟੇਨ ਕਰ ਰਹੇ ਹੋ, ਤਨਖਾਹਾਂ ਲੈ ਰਹੇ ਹੋ, ਤੇ ਉਹਦਾ ਇਹ ਮਤਲਬ ਤਾਂ ਨਹੀਂ ਕਿ ਜੇ ਤੁਸੀਂ ਅੱਛਾ ਥੀਏਟਰ ਨਹੀਂ ਪੇਸ਼ ਕਰ ਸਕਦੇ ਤੇ ਫੋਰਸ ਥੀਏਟਰ ਵੀ ਨਹੀਂ ਪੇਸ਼ ਕਰਨਾ ਚਾਹੀਦਾ। ਬਿਲਕੁਲ ਠੀਕ ਹੈ। ਅੱਛਾ ਸਰ, ਇਹ ਦੱਸੋ ਕਿ ਇਹ ਆਪਣਾ ਜਿਹੜਾ ਜਿਸਾ ਮੈਂ ਪਹਿਲੇ ਗੱਲ ਕੀਤੀ ਕਿ ਉਹ ਜਿਹੜਾ ਆਪਣਾ ਅਸਲ ਪੰਜਾਬੀ ਥੀਏਟਰ ਆ ਉਹ ਉਹਦੇ ਵਿੱਚ ਕੀ ਇਹ ਜਿਹੜਾ ਬਹੁਤ ਫਰਕ ਪੈਂਦਾ ਜਦੋਂ ਕੋਈ ਡਿਕਟੇਟਰ ਆ ਜਾਂਦਾ ਤੇ ਇੱਕ ਕ੍ਰੀਏਟਿਵਿਟੀ ਦਾ ਜਿਹੜਾ ਅਮਲ ਹੈ ਨਾ ਉਹ ਬਹੁਤ ਸਾਲ ਪਿੱਛੇ ਪੈ ਜਾਂਦਾ। ਉਹ ਕਹਿਣ ਨੂੰ ਤੇ 10-11 ਸਾਲ ਹੁੰਦੇ ਨੇ, ਪਰ ਉਹ 10-11 ਸਾਲ ਨਹੀਂ, ਇਹ ਸਦੀਆਂ ਦਾ ਬਲੋਕੇਜ ਆ ਗਿਆ, ਜ਼ੇਨਾਂ ਦਾ ਬਲੋਕੇਜ ਆ ਗਿਆ, ਜਿਹਦੀ ਵਜ੍ਹਾ ਨਾਲ ਜਿਹੜਾ ਤੁਸੀਂ ਹੁਣ ਕਹਿ ਰਹੇ ਹੋ ਕਿ ਹੋਰ ਐਂਟਰਟੇਨਮੈਂਟ ਆਏ, ਮੇਰਾ ਖਿਆਲ ਆ ਉਹਦੇ ਆਫਟਰ ਇਫੈਕਟਸ ਬਹੁਤ ਹੁੰਦੇ ਆ, ਤੇ ਉਹ ਜਿਹੜਾ ਆ ਗਿਆ ਹੁਣ ਤੇ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਕਿ ਅਜੋਕਾ ਥੀਏਟਰ ਤੇ ਆਪਣਾ ਕੰਮ ਕਰ ਰਿਹਾ, ਕੁਛ ਹੋਰ ਸਟਰੀਟ ਥੀਏਟਰ ਵੀ ਕੰਮ ਕਰ ਰਹੇ ਨੇ, ਕਰਾਚੀ ਚ ਵੀ ਕਰ ਰਹੇ ਆ, ਇੱਥੇ ਲਾਹੌਰ ਵਾਲੇ ਪਾਸੇ ਵੀ ਕਰ ਰਹੇ ਆ, ਤਰਿੰਜਨ ਹੈ ਇੱਕ ਉਹ ਵੀ ਕਰ ਰਹੇ ਨੇ, ਕੀ ਸਮਝਦੇ ਹੋ ਕਿ ਆਪਣਾ ਅਸਲ ਪੰਜਾਬੀ ਥੀਏਟਰ ਵਾਪਸ ਆ ਸਕਦਾ? ਦੇਖੋ ਜੀ, ਹੁਣ ਅਸਲ ਪੰਜਾਬੀ ਥੀਏਟਰ ਤੋਂ ਜੇ ਤੁਹਾਡੀ ਮੁਰਾਦ ਹੈ ਕਿ ਸਾਡਾ ਜਿਹੜਾ ਫੋਕ ਥੀਏਟਰ ਹੈ, ਇੱਕ ਤੇ ਉਹ ਉਹਦੀ ਟ੍ਰੈਡੀਸ਼ਨ ਹੈ, ਔਰ ਇੱਕ ਸਾਡਾ ਜਿਹੜਾ ਮਾਡਰਨ ਪੰਜਾਬੀ ਥੀਏਟਰ ਜਿਹੜਾ ਕਿ ਬਹੁਤ ਜ਼ਿਆਦਾ ਉਹਦੀਆਂ ਰੂਟਸ ਇੱਥੇ ਬਣ ਨਹੀਂ ਸਕੀਆਂ ਸੀ ਬਿਕੋਜ਼ ਆਫ ਦਾ ਫੈਕਟਰ। ਜਿਹੜਾ ਸਾਡਾ ਫੋਕ ਥੀਏਟਰ ਜਾਂ ਅਵਾਮੀ ਥੀਏਟਰ ਸੀ ਜਿਹੜਾ ਪਿੰਡਾਂ ਥਾਵਾਂ 'ਚ ਹੁੰਦਾ ਸੀ, ਮੇਲਿਆਂ ਠੇਲਿਆਂ ਤੇ ਤਿਉਹਾਰਾਂ 'ਤੇ ਹੁੰਦਾ ਸੀ, ਉਹ ਜਿਹੜਾ ਉਹਨੂੰ ਤੇ ਹਾਲਾਤ ਦੀ ਵਜ੍ਹਾ ਨਾਲ ਔਰ ਹਕੂਮਤਾਂ ਦੀਆਂ ਪੋਲਿਸੀਆਂ ਦੀ ਵਜ੍ਹਾ ਨਾਲ ਬਹੁਤ ਨੁਕਸਾਨ ਪਹੁੰਚਿਆ। ਲੇਕਿਨ ਉਹਦੇ ਵਿੱਚ ਹਾਲੇ ਵੀ ਅਪੀਲ ਹੈ, ਔਰ ਜੇ ਉਹਨੂੰ ਥੋੜ੍ਹਾ ਜਿਹਾ ਤੁਸੀਂ ਮਤਲਬ ਮੇਲਿਆਂ ਨੂੰ ਹੀ ਰਿਵਾਈਵ ਕਰਦੇ ਹੋ ਔਰ ਮੇਲਿਆਂ ਦੇ ਵਿੱਚ ਪਾਬੰਦੀਆਂ ਛੱਡਦੇ ਹੋ, ਔਰ ਇਹ ਜਿਹੜੇ ਐਸੇ ਮਸਲਾਂ ਦੇ ਜਿਹੜੇ ਇਮਾਮ ਉਹਦੇ ਤੇ ਫਤਵੇ ਲਾਉਂਦੇ ਨੇ ਕਿ ਜੀ ਮੇਲੇ ਦੇ ਵਿੱਚ ਥੀਏਟਰ ਹੋਣਾ ਚਾਹੀਦਾ ਕਿ ਨਹੀਂ, ਤੇ ਉਹਨਾਂ ਨੂੰ ਤੁਸੀਂ ਜ਼ਰਾ ਉਹਨਾਂ ਦੇ ਹੱਥ ਰੋਕ ਲਵੋ ਤੇ ਉਹਦੇ ਰਿਵਾਈਵ ਹੋ ਸਕਦਾ। ਹਾਲੇ ਵੀ ਉਹ ਛੋਟੇ ਮੋਟੇ ਲੈਵਲ ਤੇ ਉਹਦੀ ਕੋਈ ਨਾ ਕੋਈ ਟ੍ਰੈਡੀਸ਼ਨ ਮੌਜੂਦ ਹੈ। ਆਲਮ ਲੋਹਾਰ ਦਾ, ਬਾਲੀ ਜੱਟੀ ਦਾ, ਮਤਲਬ ਉਹ ਵਾਲੇ ਟਾਈਮ ਵੀ ਤੁਸੀਂ ਦੇਖੋ ਨਾ, ਬਿਲਕੁਲ ਉਹ ਬੜੇ ਇੱਕ ਸਟਰੋਂਗ ਟ੍ਰੈਡੀਸ਼ਨ ਹੈ ਸੀ, ਔਰ ਉਹ ਮੈਨੂੰ ਯਾਦ ਹੈ ਕਿ ਇੱਕ ਮੈਂ ਇੱਕ ਬਣਾ ਰਿਹਾ ਸਾਂ ਪੀਟੀਵੀ ਦੇ ਲਈ ਇੱਕ ਡਰਾਮਾ ਡਾਕੂਮੈਂਟਰੀ ਸੀਰੀਜ਼ ਤਮਾਸ਼ੇ ਦੇ ਨਾਂ, ਕਿ ਜਿਹੜੇ ਐਸੇ ਆਰਟਸ ਨੇ ਜਿਹੜੇ ਹੌਲੀ ਹੌਲੀ ਖਤਮ ਹੋ ਰਹੇ ਨੇ ਲੋਕ ਆਰਟਸ, ਲਿਟਰਲੀ ਕੁਛ ਸੀਟ, ਗੱਲ ਕਾਫੀ ਪੁਰਾਣੀ ਹੈ, 70s-80s ਦੀ ਗੱਲ ਹੈ, ਤੋ ਜਿੱਥੇ ਜਿੱਥੇ ਮੈਂ late 80s ਦੀ ਗੱਲ ਹੈ, ਜਿੱਥੇ ਜਿੱਥੇ ਮੈਂ ਜਾਣਦਾ ਸਾਂ ਨਾ, ਤੇ ਉੱਥੇ ਪਤਾ ਚੱਲਦਾ ਸੀ ਇੱਥੇ ਉਹ ਜੀ ਸਰਕਸ ਵਾਲੇ ਸੀ, ਔਰ ਇੱਥੇ ਆਪਣਾ ਸਪੇਰੇ ਸੀ, ਇੱਥੇ ਕਠਪੁਤਲੀਆਂ ਵਾਲੇ ਸੀ, ਉਹ ਕਹਿੰਦੇ ਸੀ ਹਾਂ ਜੀ ਉਹ ਹੈ ਸੀ, ਉਹ ਬਸ ਕੱਲ੍ਹ ਹੀ ਵਿਚਾਰਾ ਮਰਿਆ, ਤੇ ਉਹਦੇ ਜਿਹੜੇ ਧੀਆਂ ਪੁੱਤਰ ਨੇ ਉਹਨਾਂ ਨੇ ਵੀ ਹੋਰ ਕੰਮ ਸ਼ੁਰੂ ਕਰ ਦਿੱਤਾ, ਕਿਸੇ ਨੇ ਠੇਲਾ ਲਾ ਲਿਆ ਤੇ ਕੋਈ ਦੁਬਈ ਚਲਾ ਗਿਆ, ਉਹ ਸਾਡੇ ਸਾਹਮਣੇ ਹੌਲੀ ਹੌਲੀ ਖਤਮ ਹੋ ਰਿਹਾ ਸੀ। ਤੇ ਜਿਹੜਾ ਲਾਸਟ ਥੀਏਟਰ ਮੈਂ ਵੇਖਿਆ ਸੀ ਉਹ ਆਪਣਾ
अहमदपुर शरकिया और बहावलपुर दे विच आई ट्रैवल्ड उत्थे होर भी उत्थे सी उस्ताद गामन दा थिएटर सी और एक साउथ पंजाब दे कुछ होर थिएटर ग्रुप सी सराइकी दे थिएटर ग्रुप सी ते उत्थे आरफ लोहार दा जिहड़ा ना एक परफॉर्मेंस सी सोहणी महिवाल दी वो मैं अहमदपुर शरकिया च वेखी है उहदे बाद फिर आरफ लोहार भी सिंगिंग विच आ गए और फिर उनते ओ बकायदा यानी पॉप सिंगर दे मुकाबले च आ गए इज अ ग्रेट आर्टिस्ट लेकिन वो थिएटर जिहड़ा है पिछे रह गया इनायत हुसैन पटीदा रह गया बाकी दीदा रह गया ते ओ ते मेरे ख्याल उहदे च रिवाइवल दी गुंजाइश है हाली भी थोड़ा बहुत काम करदे ने जिहड़े अपना दे जट बरादरान ने उन्हां दे जिहड़े पुत्तर ने ओ उन्हां ने शुरू कीता है ते जिहड़ा हुण दूसरा साडा मॉडर्न पंजाबी थिएटर सी जिहड़ा कि इंडिया च हुण बहुत इंडियन पंजाब विच बहुत प्रोस्पर कर रहे ने उत्थे इक ते इह गल है कि उत्थे स्कूलां दे विच इक ते पंजाबी पढ़ाई जांदी पंजाबी दे विच और दूजे है कि उत्थे आर्ट और थिएटर नूं एनकरेज कीता जांदा है चुनाचे बकायदा हर स्कूल जिहड़ा है ਉਹ ਪਲੇ ਬਣਾ ਰਿਹਾ ਹੁੰਦਾ ਔਰ ਫਿਰ ਉਹਨਾਂ ਦੇ ਕੰਪੀਟੀਸ਼ਨ ਹੋ ਰਹੇ ਹੁੰਦੇ ਨੇ ਔਰ ਕੰਪੀਟੀਸ਼ਨ ਇੰਨੀ ਕੰਪੀਟੀਸ਼ਨ ਹੁੰਦਾ ਹੈ ਕਿ ਉਹ ਮਤਲਬ ਸਕੂਲ ਦੀ ਪੂਰੀ ਮੈਨੇਜਮੈਂਟ ਜਿਹੜੀ ਹੈ ਪੂਰਾ ਉਹਨਾਂ ਨੇ ਹਿੱਕ ਦਾ ਜ਼ੋਰ ਲਾਇਆ ਹੁੰਦਾ ਕਿ ਅਸੀਂ ਸਭ ਫੈਸਿਲਿਟੀਜ਼ ਪ੍ਰੋਵਾਈਡ ਕਰਨੀ ਹੈ ਔਰ ਅੱਛਾ ਥੀਏਟਰ ਪੇਸ਼ ਕਰਨਾ ਹੈ ਔਰ ਉਹ ਫਿਰ ਉਹਨਾਂ ਨੂੰ ਨੈਸ਼ਨਲ ਲੈਵਲ 'ਤੇ ਵੀ ਰੈਕਗਨੀਸ਼ਨ ਮਿਲਦੀ ਹੈ ਉਹ ਬੁਨਿਆਦ ਉੱਥੋਂ ਸ਼ੁਰੂ ਹੁੰਦਾ ਮੇਰੇ ਤੁਸੀਂ ਸੋਚ ਲਓ ਕਿ ਜੇ ਕੋਈ ਮੇਰੇ 20-25 ਅਗਰ ਪਲੇਸ ਨੇ ਉਹ ਇੱਥੇ ਜੇ ਹੋਏ ਨੇ 10-10 ਵਾਰੀ ਉੱਥੇ ਹਜ਼ਾਰ ਵਾਰੀ ਹੋਏ ਨੇ ਮਤਲਬ ਇੱਧਰ ਲੈਂਦੇ ਆਪਣਾ ਚੜ੍ਹਦੇ ਪੰਜਾਬ ਜੀ ਸਰ ਕਿਉਂਕਿ ਸਕੂਲਾਂ ਵਾਲਿਆਂ ਨੇ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਉਹ ਕਹਿੰਦੇ ਨੇ ਅੱਛਾ ਜੀ ਐਸਾ ਪੰਜਾਬੀ ਦਾ ਪਲੇ ਵੇ ਔਰ ਰੈਲੀਵੈਂਟ ਪਲੇ ਵੇ ਫਿਰ ਥੀਏਟਰ ਗਰੁੱਪਾਂ ਨੂੰ ਜ਼ਰੂਰਤ ਹੁੰਦੀ ਹੈ ਤੇ ਮੇਰਾ ਖਿਆਲ ਹੈ ਕਿ ਉਹ ਜੇ ਅਸੀਂ ਸਕੂਲਾਂ ਤੋਂ ਕਾਲਜਾਂ ਤੋਂ ਸ਼ੁਰੂ ਕਰੀਏ ਔਰ ਉਹਦੇ ਬਾਅਦ ਫਿਰ ਇੰਟਰੈਕਸ਼ਨ ਕਰੀਏ ਅਸੀਂ ਹੁਣ ਇੱਕ ਫੈਸਟੀਵਲ ਕਰਦੇ ਸਾਂ ਪੰਜ ਪਾਣੀ ਥੀਏਟਰ ਫੈਸਟੀਵਲ ਜਿਹਦੇ ਵਿੱਚ ਦੋਵੇਂ ਪੰਜਾਬਾਂ ਦੇ ਲੋਕ ਜਮ੍ਹਾਂ ਹੁੰਦੇ ਸੀ ਔਰ ਆਪਣਾ ਪਰਫਾਰਮੈਂਸ ਕਰਦੇ ਸੀ ਅੰਮ੍ਰਿਤਸਰ ਵਿੱਚ ਲਾਹੌਰ ਵਿੱਚ ਚੰਡੀਗੜ੍ਹ ਵਿੱਚ ਉਹ ਇੱਕ ਐਸਾ ਓਕੇਜ਼ਨ ਸੀ ਜਿੱਥੇ ਹੁਣ ਇੱਥੇ ਇਹੋ ਜਿਹਾ ਨੰਬਰਾ ਜਿਹੜਾ ਉਹ ਤਿੰਨੇ ਹਾਲ ਫੁੱਲ ਹੁੰਦੇ ਸੀ ਪੈਕਡ ਸਾਈਮਲਟੇਨੀਅਸ ਪ੍ਰੋਡਕਸ਼ਨ ਹੋ ਰਹੀਆਂ ਹੁੰਦੀਆਂ ਸੀ ਔਰ ਗਰੁੱਪ ਆਏ ਹੁੰਦੇ ਸੀ ਕੋਈ ਚੰਡੀਗੜ੍ਹ ਤੋਂ ਤੇ ਕੋਈ ਜਲੰਧਰ ਤੋਂ ਤੇ ਕੁਛ ਸਾਡੇ ਹੱਥੋਂ ਦੇ ਪੰਜਾਬ ਦੇ ਉਹ ਲੋਕਾਂ ਨੂੰ ਇੰਸਪੀਰੇਸ਼ਨ ਮਿਲਦੀ ਹੈ ਤਾਂ ਕਿ ਆਈਡੀਆਜ਼ ਮਿਲਦੇ ਨੇ ਔਰ ਇਹ ਵੀ ਪਤਾ ਚੱਲਦਾ ਹੈ ਕਿ ਪੰਜਾਬੀ ਥੀਏਟਰ ਕਿੰਨਾ ਯਾਨੀ ਮੀਨਿੰਗਫੁਲ ਹੋ ਸਕਦਾ ਹੈ ਇਹਨਾਂ ਇਸ਼ੂਜ਼ ਦੇ ਉੱਤੇ ਸੋ ਇਹ ਜੇ ਅਸੀਂ ਇੰਟਰੈਕਸ਼ਨ ਸਾਡਾ ਸ਼ੁਰੂ ਹੋ ਜਾਏ ਦੋਵੇਂ ਪੰਜਾਬਾਂ ਦਾ ਔਰ ਸਾਡੇ ਸਕੂਲ ਕਾਲਜ ਲੈਵਲ ਤੇ ਇਹਦੀ ਇਨਕਰੇਜ ਕਰਨਾ ਸ਼ੁਰੂ ਕਰਨ ਤੇ ਮੇਰਾ ਖਿਆਲ ਹੈ ਕਿ ਫਿਰ ਸਾਡਾ ਕੰਮ ਕਾਫੀ ਆਸਾਨ ਹੋ ਜਾਏ ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ ਤੇ ਜੀ ਨਾਲ ਹੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਸਤਿ ਸ੍ਰੀ ਅਕਾਲ ਅਰਵਿੰਦਰ ਕੌਰ ਦਾ ਆਇਆ ਔਰ ਉਹ ਆਪਣੇ ਥੀਏਟਰ ਡਾਇਰੈਕਟਰ ਕੇਵਲ ਜੀ ਦੀਆਂ ਘਰ ਵਾਲੀਆਂ ਨੇ ਔਰ ਉਹ ਕਹਿੰਦੀਆਂ ਨੇ ਕਿ ਉਹੀ ਜਿਹੜੀ ਤੁਸੀਂ ਗੱਲ ਕਹੀ ਕਿ ਬਹੁਤ ਸਾਰੇ ਹਜ਼ਾਰ ਵਾਰੀ ਉੱਥੇ ਦਿਖਾਏ ਜਾ ਰਹੇ ਤੇ ਬਹੁਤ ਸਾਰਾ ਕੰਮ ਅਗਰ ਬਹੁਤ ਵੱਡਾ ਇਲਜ਼ਾਮ ਜਿਹੜਾ ਨਾ ਉਹ ਇਹਨਾਂ ਭੈਣ ਜੀ ਦੇ ਸਿਰ ਤੇ ਆਉਂਦਾ ਅਰਵਿੰਦਰ ਜੀ ਦੇ ਉਹਨਾਂ ਨੇ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਪਲੇਸ ਨੇ ਉਹਨਾਂ ਨੂੰ ਗੁਰਮੁਖੀ ਜਿਹੜਾ ਉਤਾਰਾ ਹੈ ਨਾ ਉਹ ਅਰਵਿੰਦਰ ਨੇ ਕੀਤਾ ਸੀ ਬਲਕਿ ਪਹਿਲੀ ਦਫਾ ਜਿਹੜਾ ਇਹੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਸਮਾਂ ਖਾਣੀਆਂ ਔਰ ਚੱਲੀ ਕਿੱਥੇ ਜਾਵੇ ਉਹਦਾ ਇੱਕ ਪਲੇਸ ਉਹਦੇ ਵਿੱਚ ਖਾਸ ਤੌਰ ਤੇ ਉਹ ਇਹਨਾਂ ਨੇ ਇਹਨਾਂ ਨੂੰ ਮਿਲਿਆ ਇਹਨਾਂ ਦੇ ਗੁਰੂ ਸੀ ਗੁਰਸ਼ਰਨ ਭਾਜੀ ਉਹਨਾਂ ਨੇ ਤੋਹਫੇ ਦੇ ਦਿੱਤਾ ਇਹਨਾਂ ਦੇ ਸ਼ਾਇਦ ਵਿਆਹ ਦੇ ਉੱਤੇ ਜਦੋਂ ਕੇਵਲ ਧਾਲੀਵਾਲ ਦਾ ਤੇ ਅਰਵਿੰਦ ਦਾ ਉਹ ਉਹਨਾਂ ਨੂੰ ਕਿਤਾਬ ਪਸੰਦ ਆਈ ਉਹਨਾਂ ਨੇ ਆਪਣਾ ਸਕਾਲਰ ਤੇ ਹੈ ਹੀ ਨੇ ਔਰ ਟ੍ਰਾਂਸਲੇਟਰ ਵੀ ਨੇ ਉਰਦੂ ਵੀ ਜਾਣਦੇ ਨੇ ਜਿਹੜੀ ਸ਼ਾਹਮੁਖੀ ਹੈ ਉਹਨਾਂ ਨੇ ਉਹਨੂੰ ਟ੍ਰਾਂਸਲੇਟ ਕਰਕੇ ਛਪਾ ਦਿੱਤਾ ਇੱਕ ਕਿਤਾਬ ਮੈਨੂੰ ਕਿਸੇ ਦੇ ਹੱਥੇ ਹੱਥੇ ਭਿਜਵਾ ਦਿੱਤੀ ਉਹਨੂੰ ਗੁਰਮੁਖੀ ਮੈਂ ਨਹੀਂ ਪੜ੍ਹ ਸਕਦਾ ਤੇ ਉਹ ਮੈਨੂੰ ਸਮਝ ਨਾ ਆਈ ਕਿ ਮੈਨੂੰ ਕਿਸੇ ਨੇ ਕਿਉਂ ਭਿਜਵਾਈ ਹੈ ਉਹ ਫਿਰ ਉਹਦੇ ਵਿੱਚ ਚਿੱਟ ਆਈ ਉਹਦੇ ਵਿੱਚੋਂ ਡਿੱਗੀ ਉਹਦੀ ਲਿਖਿਆ ਸੀ ਕਿ ਜੀ ਇਹ ਅਸੀਂ ਤੁਹਾਡੀ ਇਜਾਜ਼ਤ ਦੇ ਬਗੈਰ ਛਾਪ ਦਿੱਤੀ ਲੇਕਿਨ ਉਮੀਦ ਤੁਹਾਨੂੰ ਪਸੰਦ ਆਈ ਹੋਈ ਉਹ ਫਿਰ ਸਾਡਾ ਇੱਕ ਰਿਲੇਸ਼ਨਸ਼ਿਪ ਇਸ ਫੈਮਿਲੀ ਨਾਲ ਵੀ ਔਰ ਜਿਹੜਾ ਸਾਡੇ ਪੰਜਾਬੀ ਭਰਾ ਨੇ ਉੱਧਰ ਚੜ੍ਹਦੇ ਵੱਲ ਉਹਨਾਂ ਦੇ ਨਾਲ ਹੋਇਆ ਔਰ ਫਿਰ ਉਹ ਬੇਸ਼ੁਮਾਰ ਮਤਲਬ ਕੋਈ ਮੇਰੇ ਖਿਆਲ 8-9 ਉਹਨਾਂ ਨੇ ਕਲੈਕਸ਼ਨ ਇਸੇ ਤਰ੍ਹਾਂ ਮੇਰੇ ਪਲੇਸ ਦੀਆਂ ਛਾਪੀਆਂ ਨੇ ਔਰ ਰੀਸੈਂਟਲੀ ਉਹਨਾਂ ਦਾ ਫਿਰ ਇੱਕ ਸਿਲੈਕਟਿਡ ਪਲੇਸ ਦਾ ਇੱਕ ਵੱਡਾ ਵਾਲੀਅਮ ਵੀ ਛਾਪਿਆ ਇਹਨਾਂ ਨੇ
ਸੋ ਜੇ ਕੋਈ ਕ੍ਰੈਡਿਟ ਜਾਂ ਡਿਸਕ੍ਰੈਡਿਟ ਹੈ ਤੇ ਉਹ ਮੇਰਾ ਖਿਆਲ ਹੈ ਕਿ ਸਾਡੀ ਅਰਵਿੰਦਰ ਭੈਣ ਦਾ ਬਹੁਤ ਹੱਦ ਤੱਕ ਹੈ। प्लेटफॉर्म यही है, तुसी देखो कि काम ते अपने अपने इंडिविजुअल वे ते सब ही करते पे है, पर मेरा ख्याल है पंजाबी बैठक है गिमी टीवी यूके दी पंजाबी बैठक ऐसी है जिदे विच असी दोवें पासियां दे मेहमाना दे नाल और उन्हां दा आपस ਹੁੰਦਾ ਤੇ ਨਾਲੇ ਹੀ ਤੁਹਾਨੂੰ ਜਨਾਬ ਅਜੀਤ ਸਿੰਘ ਨੇ ਜਿਹੜੇ ਉਹਨਾਂ ਨੇ ਦੇਸੀ ਚੈਨਲ ਦੇ ਉਹ ਵੀ ਤੁਹਾਨੂੰ ਸਲਾਮ ਅਲੈਕੁਮ ਵੀ ਕਹਿ ਰਹੇ ਨੇ, ਅਦਾਬ ਸਤਿ ਸ੍ਰੀ ਅਕਾਲ ਜੀ, ਤੇ ਉਹਨਾਂ ਨੇ ਵੀ ਕਿਹਾ ਜੀ ਮੇਰਾ ਖਾਸ ਤੌਰ ਤੇ ਸਲਾਮ ਦਵੋ ਤੇ ਨਾਲੇ ਦੱਸੋ ਉਹਨਾਂ ਨੂੰ ਕਿ ਬਈ ਅਸੀਂ ਉਹਨਾਂ ਦਾ ਡਰਾਮਾ ਬੁੱਲਾ ਜਿਹੜਾ ਵੈ ਹਲੇ ਵੀ ਦੇਸੀ ਰੇਡੀਓ ਤੋਂ ਚੱਲਦਾ ਹੈ। ਕਿਆ ਬਾਤ ਹੈ, ਬੜੀ ਆਨਰ ਦੀ ਗੱਲ ਹੈ ਜਿਸ ਸਮੇਂ ਤੁਹਾਨੂੰ ਪਹਿਲੇ ਵੀ ਦੱਸਿਆ। ਹਾਂ ਉਹਨਾਂ ਨਾਲ ਵੀ ਸਾਡੀ ਅਪਰੀਸ਼ੀਏਟ ਕਰਨਾ ਉਹਨਾਂ ਦਾ ਕੰਮ ਵੀ, ਫਿਰ ਜਿਹੜੇ ਹੋਰ ਸਾਡੇ ਦੋਸਤ ਨੇ ਉੱਤੇ ਸਾਹਿਬ ਸਿੰਘ ਨੇ, ਆਤਮਜੀਤ ਨੇ ਔਰ ਦੂਸਰੇ ਉੱਥੋਂ ਦੇ ਜਿਹੜੇ ਸਕਾਲਰਸ ਨੇ, ਔਰ ਬੜਾ ਉਹਨਾਂ ਨੂੰ ਅਸੀਂ ਜਦੋਂ ਵੀ ਜਾਂਦੇ ਹਾਂ ਬਹੁਤ ਪਿਆਰ ਮਿਲਦਾ ਹੈ ਔਰ ਬੜੀ ਸਪੋਰਟ ਮਿਲਦੀ ਹੈ, ਔਰ ਮੈਂ ਸਮਝਦਾ ਕਿ ਬੜੀ ਸਾਨੂੰ ਇੰਸਪੀਰੇਸ਼ਨ ਵੀ ਮਿਲਦੀ ਹੈ। ਤੇ ਹੁਣੇ ਇੱਕ ਆਈ ਸੀ ਮੈਨੂੰ ਇਤਲਾ ਕਿ ਇੱਕ ਹੋਰ ਪਲੇਅਰ ਮੇਰਾ ਦੁੱਖ ਦਰਿਆ ਨੌਜਵਾਨ ਉੱਠ ਕੇ ਆ ਜਾਂਦਾ ਹੈ ਤੇ ਆ ਕੇ ਰਿਸਪੈਕਟ ਦਿੰਦਾ ਹੈ, ਕਹਿੰਦਾ ਜੀ ਮੈਂ ਤੁਹਾਡਾ ਫਲਾਣੇ ਪਲੇ ਦੀ ਮੈਂ ਫਲਾਣਾ ਰੋਲ ਕੀਤਾ ਹੈ, ਮੈਂ ਫਲਾਣੇ ਪਿੰਡ ਤੋਂ ਹਾਂ। ਤੂੰ ਅਸੀਂ ਮਤਲਬ ਦਿਲ ਖੁਸ਼ ਨਾਲ ਭਰ ਜਾਂਦਾ ਕਿ ਕਿਸ ਤਰ੍ਹਾਂ ਉੱਥੇ ਥੀਏਟਰ ਜਿਹੜਾ ਹੈ ਉਹ ਜਗ੍ਹਾ ਜਗ੍ਹਾ ਦੇ ਉੱਤੇ ਪਨਪ ਰਿਹਾ, ਔਰ ਕਾਸ਼ ਕਿ ਅਸੀਂ ਵੀ ਮਤਲਬ ਉਹ ਲੈਵਲ ਅਚੀਵ ਕਰ ਸਕੀਏ। ਸ਼ਾਇਦ ਸਾਹਿਬ ਟਾਈਮ ਥੋੜਾ ਮੁਖਤਸਰ ਜਿਹਾ ਹੁੰਦਾ ਜਾਂਦਾ, ਲੇਕਿਨ ਸਵਾਲ ਮੇਰੇ ਕੋਲ ਹਲੇ ਵੀ ਇੰਨੇ ਜ਼ਿਆਦਾ, ਜਲਦੀ ਨਾਲ ਦੋ ਚਾਰ ਸਵਾਲ ਕਰ ਲੈਂਦੀ ਹਾਂ ਕਿ ਇਹ ਜਿਹੜਾ ਆਪਾਂ ਬੈਠ ਕੇ ਇੰਝ ਗੱਲ ਕਰਦੇ ਪਏ ਹਾਂ ਤੇ ਜਿਸ ਤਰ੍ਹਾਂ ਸਾਰੇ ਆਪਣੇ ਆਪਣੇ ਸਿੱਖ ਮਿੱਤਰਾਂ ਨੇ ਤੁਹਾਨੂੰ ਸਲਾਮ ਵੀ ਭੇਜਿਆ, ਅਦਾਬ ਵੀ ਭੇਜਿਆ, ਸਤਿ ਸ੍ਰੀ ਅਕਾਲ ਵੀ ਕੀਤਾ, ਸਭ ਕੁਝ, ਤੇ ਆਪਣੇ ਲੋਕ ਕੁਛ ਕੋਈ ਗਰੁੱਪ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਅਸੀਂ ਆਪਸ ਚ ਮਨ ਤੇ ਇੱਕੋ ਹੀ ਹੈ ਨਾ, ਹਿਊਮੈਨਿਜ਼ਮ ਦੀ ਗੱਲ ਕਰਦੇ ਹਾਂ, ਹਿਊਮੈਨਿਟੀ ਸੇਕ ਅਸੀਂ ਜਿਹੜਾ ਕਰ ਰਹੇ ਹਾਂ, ਪਰ ਇਹਦੇ ਨਾਲ ਨਾਲ ਆਲ ਆਫ ਏ ਸਡਨ ਕਿਤੇ ਅਸੀਂ ਦੇਖਦੇ ਹਾਂ ਕਿ ਆਪਣਾ ਰਾਜਾ ਰਣਜੀਤ ਸਿੰਘ ਦਾ ਸਟੈਚੂ ਹੈ ਸ਼ਾਹੀ ਕਿਲੇ ਤੇ ਉੱਥੇ ਇੱਕ ਬੰਦਾ ਆ ਕੇ ਕਰ ਰਿਹਾ, ਇਹ ਬੜੀ ਤਕਲੀਫ ਦੀ ਗੱਲ ਹੈ। ਗੋ ਕਿ ਉਹਨੂੰ ਫੜ ਲਿਆ ਸਭ ਕੁਝ, ਅਗੇਨ ਮੈਂ ਗੱਲ ਕਵਾਂਗੀ ਕਿ ਇਹ ਜਹਾਲਤ ਜਿਹੜੀ ਕਿ ਸਹੀ ਤਰ੍ਹਾਂ ਤਰੀਕ ਨੂੰ ਦੱਸਿਆ ਹੀ ਨਹੀਂ ਗਿਆ, ਮਤਲਬ ਉਹ ਜਿਹੜਾ ਬਾਲ ਹੈ ਉਹ ਜਿਹੜਾ ਆਇਆ ਜਿਹਨੇ ਕੀਤਾ ਉਹਦੇ ਅੰਦਰ ਕਿੰਨੀ ਨਫ਼ਰਤ ਭਰੀ ਹੋਏਗੀ, ਉਹਨੂੰ ਪਤਾ ਹੀ ਨਹੀਂ ਹੋਏਗਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਕੀ ਕੰਟਰੀਬਿਊਸ਼ਨ ਆ। ਤੇ ਇਹ ਸਾਰਾ ਕੁਝ ਜਦੋਂ ਸਾਡੇ ਸਕੂਲਾਂ ਚ ਨਸਾਬ ਹੀ ਕੁਝ ਦਾ ਕੁਝ ਲਾਇਆ ਗਿਆ, ਇਹਦਾ ਕਿਸ ਤਰ੍ਹਾਂ ਮਦਾਵਾ ਕੀਤਾ ਜਾ ਸਕਦਾ, ਇਹਦੇ ਤੇ ਵੀ ਰੋਸ਼ਨੀ ਜ਼ਰੂਰ ਪਾਵੋ। ਦੇਖੋ ਜੀ, ਇੱਕ ਤੇ ਹੈ ਨਾ ਕਿ ਸਾਡਾ ਜਿਹੜੇ ਅਸੀਂ ਆਪਣਾ ਲੈਂਦੇ ਪੰਜਾਬ ਵਾਲੇ ਹਾਂ, ਸਾਡਾ ਇੰਟਰੈਕਸ਼ਨ ਹੀ ਇੰਨਾ ਘੱਟ ਰਿਹਾ ਔਰ ਇੰਨਾ ਲੇਟ ਸ਼ੁਰੂ ਹੋਇਆ ਹਾਲੇ ਵੀ ਸਾਡੀ ਯੰਗਰ ਜਨਰੇਸ਼ਨ ਦਾ। ਮਤਲਬ ਇੱਕ ਜ਼ਮਾਨੇ ਤੇ ਸਿੱਖ ਜਿਹੜਾ ਨਾ ਉਹ ਇੱਕ ਲੋਕੀ ਮਾਰਸ਼ੀਅਨ ਜਿਹੜੇ ਨੇ ਉਹਦੇ ਨਾਲ ਜ਼ਿਆਦਾ ਫੈਮਿਲੀਅਰ ਹੁੰਦੇ ਸੀ ਰਾਦਰ ਦੈਨ ਸਿੱਖ, ਤੇ ਉਹ ਇੰਨਾ ਘੱਟ ਦੇਖਿਆ ਹੁੰਦਾ ਸੀ। ਤੇ ਉਹ ਫਿਰ ਲੱਕੀਲੀ ਕੁਛ ਇੰਟਰੈਕਸ਼ਨ ਸ਼ੁਰੂ ਹੋਇਆ, ਵਿਜ਼ਿਟ ਸ਼ੁਰੂ ਹੋਏ ਔਰ ਉਹਦੇ ਨਤੀਜੇ ਵਿੱਚ ਲੋਕਾਂ ਨੇ ਇੱਕ ਥੋੜ੍ਹਾ ਰਿਲੈਕਸ ਹੋਈ ਸਾਡੀ ਸੁਸਾਇਟੀ ਕਿ ਵੀ ਇਹ ਸਾਡੀ ਜ਼ੁਬਾਨ ਬੋਲਦੇ ਨੇ, ਸਾਡੇ ਦੇ ਲੋਕ ਨੇ, ਇਹਨਾਂ ਦੇ ਹੀਰੋ ਵੀ ਉਹ ਨੇ, ਇਹਨਾਂ ਦੇ ਗੌਂਡ ਵੀ ਉਹ ਨੇ, ਇਹਨਾਂ ਦੀਆਂ ਰਸਮਾਂ ਉਹ ਨੇ। ਉਹਦੇ ਨਾਲ ਕਾਫ਼ੀ ਫਰਕ ਪੈਂਦਾ ਜਿੰਨਾ ਜ਼ਿਆਦਾ ਇੰਟਰੈਕਸ਼ਨ ਹੋਏ। ਅਨਫੋਰਚੁਨੇਟਲੀ 2-3 ਸਾਲਾਂ ਤੋਂ ਫਿਰ ਉਹ ਸਿਲਸਿਲਾ ਰੁਕ ਗਿਆ। ਇੱਕ ਤੇ ਖੈਰ ਹੈ ਲੈਕ ਆਫ ਅਵੇਅਰਨੈਸ ਹੈਗੀ ਹੈ, ਦੂਜੇ ਪਾਸੇ ਹੈ ਕਿ ਸਾਨੂੰ ਜਿਸ ਤਰ੍ਹਾਂ ਤਾਲੀਮ ਹੁੰਦੀ ਹੈ, ਫਿਰ ਹੁਣ ਅੱਜ ਕੱਲ੍ਹ ਇੱਕ ਉਹਦੇ ਵਿੱਚ ਫੰਡਾਮੈਂਟਲਿਜ਼ਮ ਨੂੰ ਵਾੜਿਆ ਜਾ ਰਿਹਾ ਸਾਡੇ ਸੋ ਕਾਲਡ ਨਯਾ ਜਿਹੜਾ ਸਿਲੇਬਸ ਹੈ ਉਹਦੇ ਵਿੱਚ ਇੰਝ ਲੱਗਦਾ ਹੈ ਕਿ ਸਿਵਾਏ ਮੁਸਲਮਾਨਾਂ ਦੇ ਇੱਥੇ ਕੋਈ ਨਹੀਂ ਹੋਰ ਵੱਸਦਾ ਔਰ ਨਾ ਹੀ ਕਿਸੇ ਨੂੰ ਵਸਣਾ ਚਾਹੀਦਾ, ਔਰ ਸਿਵਾਏ ਸਾਡੇ ਮੁਸਲਮਾਨਾਂ ਦੇ ਕੋਈ ਹੋਰ ਸਹੀ ਇਨਸਾਨ ਹੋਣ ਦੇ ਕਾਬਿਲ ਵੀ ਨਹੀਂ। ਦੁਆ ਵੀ ਮੰਗਦੇ ਹਾਂ ਤੇ ਅਸੀਂ ਮੁਸਲਮਾਨਾਂ ਦੀ ਖੈਰੀਅਤ ਦੀ ਦੁਆ ਮੰਗਦੇ ਹਾਂ। ਉਹ ਵੀ ਇੱਕ ਫੈਕਟਰ ਹੈ ਕਿ ਉਹਦੀ ਵਜ੍ਹਾ ਨਾਲ ਇੱਕ ਮਾਈਨੋਰਿਟੀਜ਼ ਜਾਂ ਜਿਹੜੀਆਂ ਦੂਜੀਆਂ ਕਮਿਊਨਿਟੀਜ਼ ਨੇ ਉਹਦੇ ਨਾਲ ਸਾਡਾ ਇੱਕ
नफरत या डिस्ट्रस्ट जो आता है वो भी एक फैक्टर है। लेकिन तीजी गल है वे कि महाराजा रणजीत सिंह स्टैचू के उत्ते अटैक होया उस तो पहले साड़ा एक हॉकी प्लेयर सी समीउल्ला उहदे स्टैचू ते भी अटैक होया। उस तो पहले कुछ साल पहले इत्थे लाहौर कैंट के करीब एक चौक के उत्ते फौजी जड़े ने उन्हां दी बड़ा खूबसूरत स्टैचू बनाया सी कि फौजी अपनी वर्दी शर्दी पा के पोजिशन लई हुई है और रातों रात किसी ने उन्हां दी गर्दना कट दित्तियां और साड़ी एस्टैबलिशमेंट नूं इन्नी हिम्मत नहीं हुई कि उन्हों रीकंस्ट्रक्ट करन। उहदी बजाय उन्होंने की किया कि वह इंसान की शक्ल की बजाय उत्थे घोड़ियां दी शक्ल स्टैचू बना वो अज भी जाओ तो उत्थे तुहानूं घोड़ा चौक है घोड़े उत्थे नजर आते जी फाइन आर्ट्स और जी स्कल्पचर है और पेंटिंग है उहदे नाल भी एक साडे अंदर इनकलकेट किया जा रहा है कि यह चीज़ा जीडिया अन इस्लामिक ने ते ओ सोच वो भी सोच बदलनी है। एक तो जरा इस्लाम दे एक जरा गलत परसैप्शन है उन्हें भी रोकना चाहिए। दूजे है कि साडे जेडे साडी कम्यूनिटीज ने नॉन मुस्लिम कम्यूनिटीज उहदे नाल उन्हां ही सानू प्यार और उन्हां दी उन्नी रिस्पैक्ट करनी चाहिए जिहड़ी कि साडे मजहब दे विच भी पूरी तरह उहदे मतलब ना सिर्फ उहदे इंस्ट्रक्शन ने बल्कि उहदी रवायत बड़ी पुरानी वह भी सानू करनी चाहिए। और तीसरा है कि महाराजा रणजीत सिंह ते बहरहाल इस पंजाब दे हीरो सी और पंजाब दे सब तो वड्डे रूलर रहे सी। मैं तुहानू इक होर मिसाल दी दियां कि जिहड़ा सरदार भगत सिंह बारे विच कि मैं उस ते प्ले भी लिखा सी कि मेरा रंग दे बसंती चोला जिहड़ा कि बहुत ही कामयाब रहा इत्थे भी साडे वल भी ते उधर भी अपना चढ़दे पंजाब वल भी ते उहनूं बहुत लोकां ने अप्रीशिएट किया। असीं उह प्ले जिहड़ा उह काफ़ी थावां ते कीता उहदे नाल नाल इत्थे इक तहरीक सी कि भी जिस जगह ते सरदार भगत सिंह नूं फांसी लाया गया सी उस उत्थे उन्हां दी यादगार बनाई जाए उस चौक दा नाम ही जिहड़ा शाहबान चौक है ते उह इक गवर्नमेंट ने भी अप्रूव कर दिता ते उह असीं जाके उत्थे थोड़ा जिहा रिचुअल्स भी कीता दीवेशी वे लाए और जाके कुछ उत्थे परफॉर्म भी कीता एक डॉक्यूमेंट्री भी बनाई ते लेकिन उह उत्थों दे जिहड़े शाहबान मार्केट ते जिहड़े दुकानदार सी ताजर उन्हां दे उत्ते एक्सट्रीम राइट दा गलबा सी। उन्होंने कहा नहीं जी नहीं है तुसी क्यों एक गैर मुस्लिम के नाते इत्थे बना रहे हो नेड़े ही साडी मस्जिद दे और साडियां दुकानां ने उन्होंने जाके खपशा पाई और गवर्नमेंट जिहड़ी है उन्हें बैकडाउन करके अपना किया है डिसीजन उहदी बजाय उन्होंने बदनी हबीब जालब चौक या उस्ताद अमन नहीं हबीब जालब या ऐसा कोई होर ना उन्होंने क्या रख दिता और अज किसी का भी ना नहीं है उस हालांकि सरदार भगत सिंह का कोई ताल्लुक नहीं सी किसी होर मुल्क नाल ਉਹ ਤੇ ਇੱਥੋਂ ਦੀ ਜੰਮਪਲ ਸੀ ਇੱਥੇ ਕੁਰਬਾਨੀ ਦਿੱਤੀ ਉਹਨੇ ਔਰ ਲਾਹੌਰ ਦਾ ਯਾਨੀ ਵਿੱਚ ਉਹਨੇ ਆਪਣਾ ਸ਼ਹਾਦਤ ਕਬੂਲ ਕੀਤੀ ਔਰ ਮਤਲਬ ਇੱਥੇ ਉਰਦੂ ਦੇ ਗੀਤ ਗਾਉਂਦਿਆਂ ਆਇਆ ਔਰ ਪੰਜਾਬੀ ਦੇ ਗੀਤ ਗਾਉਂਦਿਆਂ ਆਇਆ ਉਹਨੇ ਮਤਲਬ ਉੱਥੇ ਫਾਂਸੀ ਚੜਿਆ ਔਰ ਐਡਾ ਵੱਡਾ ਹੀਰੋ ਤੁਹਾਡਾ ਜਿਹੜਾ ਵੇ ਲਾਹੌਰ ਦਾ ਉਹਨੂੰ ਤੁਸੀਂ ਇਸ ਕਲੀਅਰ ਇੱਕ ਛੋਟਾ ਜਿਹਾ ਗਰੁੱਪ ਹੈ ਉਹਦੇ ਖੌਫ ਦੇ ਨਾਲ ਤੁਸੀਂ ਵਿਦਡਰਾਅ ਕਰ ਦਿੰਦੇ ਤੇ ਸਾਨੂੰ ਥੋੜੀ ਜਿਹੀ ਸਾਨੂੰ ਐਜ਼ ਏ ਸੋਸਾਇਟੀ ਔਰ ਸਾਡੀ ਹਕੂਮਤ ਨੂੰ ਐਜ਼ ਅਥਾਰਿਟੀਜ਼ ਹਿੰਮਤ ਕਰਨੀ ਚਾਹੀਦੀ ਹੈ ਔਰ ਸਟੈਂਡ ਲੈਣਾ ਚਾਹੀਦਾ ਔਰ ਉਹਨੂੰ ਇਨਫੋਰਸ ਕਰਨਾ ਚਾਹੀਦਾ। ਨਹੀਂ ਕਰੋਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਪਹਿਲੇ ਵੀ ਸਾਡੇ ਨਾਲ ਕਾਫੀ ਮਤਲਬ ਇੱਥੇ ਖਤਰਨਾਕ ਹਾਲਾਤ ਹੋ ਗਏ ਸੀ ਹੁਣ ਜਿਹੜੀ ਤਬਦੀਲੀ ਆਈ ਹੈ ਅਫਗਾਨਿਸਤਾਨ ਵਿੱਚ ਉਹਦੇ ਨਾਲ ਜੇ ਕੋਈ ਇੱਥੇ ਲੋਕਾਂ ਨੂੰ ਖਾਂ ਖਾ ਹਾਲਾਂਕਿ ਉਧਰੋਂ ਤੇ ਸ਼ਾਇਦ ਕੋਈ ਪ੍ਰੋਬਲਮ ਨਾ ਹੋਵੇ ਲੇਕਿਨ ਇੱਥੇ ਲੋਕਾਂ ਨੂੰ ਇੱਕ ਹਲਾਸ਼ੇਰੀ ਮਿਲੇਗੀ। ਸੋ ਸਾਡੀ ਗਵਰਨਮੈਂਟ ਜਿਹੜੀ ਹੈ ਉਹ ਇਸ ਬਾਰੇ ਬੜੀ ਕਨਫਿਊਜ਼ ਪਾਲਿਸੀ ਹੈ। ਸੋ ਦੇ ਹੈਵ ਟੂ ਟੇਕ ਕਲੀਅਰ ਕੱਟ ਸਟਾਂਸ ਔਰ ਆਪਣਾ ਆਪਣਾ ਕਲਚਰ ਔਰ ਆਪਣੀ ਇਨਕਲੂਸਿਵਨੈਸ ਹੈ ਆਪਣੀ ਸੋਸਾਇਟੀ ਦੀ ਔਰ ਆਪਣੀ ਆਈਡੈਂਟੀ ਤੇ ਜਿਹੜਾ ਫਖਰ ਹੈ ਉਹ ਜਿਹੜਾ ਉਹਨੂੰ ਇਨਫੋਰਸ ਕਰਨਾ ਚਾਹੀਦਾ। ਦੇਖੋ ਨਾ ਇਹ ਇੱਕ ਪਾਸੇ ਉਹ ਜਿਹੜਾ ਆਪਣਾ ਸਾਡੀ ਇਮਰਾਨ ਖਾਨ ਸਾਹਿਬ ਨੇ ਜਿਹੜਾ ਕਰਤਾਰ ਕੋਰੀਡੋਰ ਦਾ ਜਿਹੜਾ ਕੰਮ ਕੀਤਾ ਬਹੁਤ ਵਧੀਆ ਕੰਮ ਕੀਤਾ। ਦੇਖੋ ਇੱਕ ਪਾਸੇ ਮੁਹੱਬਤ ਵੀ ਇੱਕ ਦੂਜੇ ਨਾਲ ਭਾਈਚਾਰਾ ਬ੍ਰਦਰਹੁੱਡ ਮੁਹੱਬਤ ਉਹ
देखो ना जिहड़ा काम ओह भी बहुत वधिया कीता, दूजे पासे फिर मतलब एक अगर शादमान चौक दे विच भी लगे और ते फिर होर भी वड्डी गल है, जे एहो जी गल नहीं ते इना जिहड़े ए जिहड़े एक्सट्रीमिस्ट अगर कोई एक छोटा जिहा ग्रुप भी है, कायदे आजम ने ते ओह जिहड़ा झंडा साडा पाकिस्तान दा फलैग है ओहदे विच फिर ओह चिट्टा चिट्टा वाला एरिया जिहड़ा माइनोरिटीज दा है ओह फिर ना पांदे, सारा दा सारा हरा ही कर लैंदे, दुनिया तो आइसोलेट होके ते नहीं रहना। चलो ये ते गल्लां हो गईयां, बड़ा ही वधिया लग्या। जांदे जांदे एक सवाल जरूर करांगी कि साढ़े जिहड़े बहुत माजरत दे नाल क्योंकि सच्चियां गल्लां हो रही ने, दूजे पासे मेरे मेहमान भी बहुत सच्चे और धड़ल्ले वाले ने, इसलिए मैं सवाल करांगी कि जदों अपने पंजाबी एक्टिविस्ट और पंजाबी सेवक हकूमत विच आ जांदे ने, मैं खास तौर पर करांगी कि पंजाबी कॉन्फ्रेंस अज भी पिछले साल तक भी होंदी रही है और मेरे बहुत काबले इज्जत ने फखर जमान अंकल और मेरे प्यो दे बहुत करीबी साथी बेली दोस्त ने, लेकिन जो हुकूमत आंदे ने फिर तो पंजाबी लिए कोई काम नहीं करते, फिर पंजाबी भुल जाती है, पंजाबी जबान भी भुल जाती है, कल्चर भी हो रहा है जो उदो फिर सिर्फ रह जाए ने, हूँ भी जो रह जाता उदो सिर्फ एक परसनल किताबा ते छाप देंदे होंगे अपनिया, पर बड़ा गिला वै बड़े पंजाबियों नू इस गल दा के जी उदों जदों काम करन दा जदों पावर हुंदी आ तुसीं इख्तियारात हुंदे ने काम कर सकदे हो, की वजह के इन्ने इन्ने वड्डे जॉइंट बैठे हुए ने हले साडे हले भी पंजाब दे विच बैठे ने, जिहदे विच मैं गल जरूर करांगी फखर जमान साहब ने भी अपने मेरे बहुत इज्जत और एहतराम और मेरे बहुत दिल के करीब नजम साहब भी होर भी बहुत सारे लोग ने, ही वजह के मतलब ओ ते ओ पंजाबी दी तहरीक नू चलान वाले ने ना, पहले लोग ने मुड़ के लोग ने, लेकिन हुन सिर्फ पंजाबी कॉन्फ्रेंस हो जांदियां ने, करारदादा पेश हो जांदियां ने, अमली तौर ते कख पत ने, ए की न्यू पंजाबी कॉन्फ्रेंस भी जिहड़ी है ओ बड़ी खुफिया किस्म दी पंजाबी कॉन्फ्रेंस हुंदी है, हालांकि शुरू दे विच ओ दैट यूज्ड टू बी ए मेजर इवेंट और सब लोग उस शरीक होंगे सी और उदा एक इंपैक्ट होंगे सी सोसाइटी पे, लेकिन उते नाम ही है ना बस नाम खबर मिल जाती है कि जी को हुई है, असल में साडे जेडे पंजाबी दे लंबरदार ने ओ भी छोटे छोटे ग्रुप्स विच या ओ इंडिविजुअल फीफटम्स होंदियां ने कि तुसी अपने एक जाती मिल्कियत हैगी है ओदे विच तुसी मतलब उदा करके ताड़ी चली हो जाती है कुछ एक्टिविटी करके, या छोटे छोटे ग्रुप्स ने जिदे विच तुसी अपना कोई बड़ी डिटेल डिस्कशंस भी कर लैंदे हो लेकिन उदा बाहर कोई इंपैक्ट नहीं होंदा, ते ओ भी मतलब काम अच्छा होंदा है लेकिन बहुत ही उदी लिमिटेड अपील होंदी है, ते कुछ उन सोशल मीडिया दे उते भी एक्टिविटीज शुरू हुई ने और कुछ ऐसे नेटवर्क्स आए ने, ऐसे वीकली और पूरा साल चलता रहा, हम अगे असि बुले शाह प्लान कर रहे हैं ते या फिर अपना वाले ने उन्हां दा भी एक अपना रोल है, ते इस तरह के कोई ग्रुप अपनी अपनी जगह से काम कर रहे ने, लेकिन है कि उन्होंने आपस उन्होंने इंटेग्रेट करना ताकि एक एनहांस हो इंपैक्ट बधे और लोगों तक गल पहुंचे, वो मैं समझना कि अनफॉर्चुनेटली कोई ऐसे लोग नहीं जिहड़े कि सारे इकट्ठा करके ते मतलब ओदा एक ज्यादा एक भरपूर इंपैक्ट हो सके, हुण असी मसलन पंजाबी दे विच मोस्टली प्लेज करने हैं और 20-25 प्लेज ने और असी मतलब सैकड़ा ओदियां परफॉर्मेंसेस कर चुके हैं, लेकिन कदी यह जिहड़े पंजाबी दे प्रचारक ने और अलंबरदार ने उन्हां नूं असी उत्थे ऑडियंस विच नहीं देखिया, ओदे विच वेरी रेयर, क्योंकि वह बस अपना उन्होंने जी मसीहत बनाई है वो ओदे ते मुतमईन ने, लेकिन वी आर हैप्पी कि ओदे विच नवे लोग आते हैं, यंगर जनरेशन आती है और वो दे गैट इंसपायर्ड और फिर वो अपने तौर पर मतलब अगे उस इंसपीरेशन अगे किधरे यूज करते हैं, लेकिन बड़ी जरूरत है कि नैटवर्किंग की जाए और एक दूजे सपोर्ट किया जाए और जो सारी रिसोर्स पूल किया जाए ताकि कुछ असी
ਜਿਹੜਾ ਪੰਜਾਬੀ ਜਿਹੜੇ ਪਾਕਿਸਤਾਨ ਵਿੱਚ ਰਹਿਣ ਵਾਲੇ ਪੰਜਾਬੀਆਂ ਦੇ ਮਤਲਬ ਇੱਕ ਐਮਬੈਰਸਮੈਂਟ ਹੈ ਉਹਨੂੰ ਜ਼ਰਾ ਦੂਰ ਕਰ ਸਕੀਏ। ਬਹੁਤ ਸ਼ੁਕਰੀਆ ਸਰ, ਬੜਾ ਮਜ਼ਾ ਆਇਆ ਔਰ ਹਲੇ ਵੀ ਬਹੁਤ ਕੁਝ ਹੈ ਜਿਹੜਾ ਤੁਹਾਡੇ ਕੋਲੋਂ ਔਰ ਤੁਹਾਡੇ ਵਿਚਾਰ ਲੈਣ ਵਾਸਤੇ ਇੱਕ ਨਾ ਮਤਲਬ ਪਿਆਸਾ ਜਿਹਾ ਗੱਪ ਸ਼ੱਪ ਮੈਨੂੰ ਲੱਗ ਰਹੀ ਹੈ ਹਲੇ ਵੀ ਕਿ ਇੰਨਾ ਕੁਝ ਤੁਹਾਡੇ ਨਾਲ ਗੱਲ ਕਰਨ ਤੇ ਦਿਲ ਕਰ ਰਿਹਾ ਸੀ ਪਰ ਪਿਆਸ ਰਹਿਣੀ ਚਾਹੀਦੀ ਹੈ। ਬਹੁਤ ਸ਼ੁਕਰੀਆ, ਬੜਾ ਮਜ਼ਾ ਆਇਆ ਔਰ ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਤੁਹਾਡੇ ਸਪੋਰਟਰਸ ਦਾ ਵੀ ਸ਼ੁਕਰੀਆ ਔਰ ਕੈਰੀ ਔਨ ਦਾ ਗ੍ਰੇਟ ਵਰਕ ਔਰ ਜਿਮੀ ਸਾਹਿਬ ਦਾ ਨਾਮ ਵੀ ਮਤਲਬ ਉਹਦੇ ਨਾਲ ਲੋਕਾਂ ਨੂੰ ਦਿਲਾਂ ਚ ਜ਼ਿੰਦਾ ਰਹੇਗਾ ਔਰ ਇੱਕ ਅੱਛੀ ਕੌਜ਼ ਦੇ ਲਈ ਤੁਸੀਂ ਕਰ ਰਹੇ ਹੋ, ਸੋ ਆਲ ਦਾ ਬੈਸਟ। ਥੈਂਕ ਯੂ ਸੋ ਮਚ, ਬਹੁਤ ਬਹੁਤ ਸ਼ੁਕਰੀਆ ਔਰ ਇਹਦੇ ਨਾਲ ਹੀ ਇਜਾਜ਼ਤ ਚਾਹਾਂਗੀ, ਰੱਬ ਰੱਖਾ। ਓਕੇ ਜੀ, ਰੱਬ ਰੱਖਾ।